गावै को तान होवै किसै तान, गावै को दात जानै निशान। गावै को गुण वडियाइयां चार, गावै को विद्या विखम विचार। गावै को साज करे तन खे, गावै को जी लै फिर दे। गावै को जापै दिसै दूर, गावै को वेखै हादरा हदूर। कथना कथी न आवै तोट, कथ कथ कथी कोटी कोट कोट। देंदा दे लैंदे थक पाहे, जुगां जुगंतर खाही खाहे। हुक्मी हुक्म चलाए रा, नानक विगसै वे प्रवाह। वाहिगुरु जी का खालसा, वाहिगुरु जी की फतेह। गुरु प्यारी सात संगत जी, जप बाणी की 3 नंबर पौड़ी का पाठ आपां बड़े प्यार नाल श्रवण किया है। जप बाणी की चल रही लड़ीवार विचार दे विच आपां पहली पौड़ी विच जो विचार सांझे किए सन भी किवें सचियारा होई है, किवें कूड़े टुटे पाल, कि ये जीव सचियारा किवें बने, ये अंदर जिहड़ी कूड़ की कंध है वह किवें खत्म होवे। ते गुरदेव जी ने उहदे बारे जिहड़े विचार दित्ते सन कि हुक्म रजाई चलना नानक लिखिया नाल, उहदे हुक्म विच उहदी रजा विच अपने आप नूं तोरन दा यतन कर, ये दीवार टुट सकती है। गुरदेव जी ने जिथे ये गल कही भी हुक्मी होवन आकार, दूजी पौड़ी विच हुक्म ना कहया जाई, नाले भी कहता भी उहदे हुक्म नूं मुकम्मल तौर ते कोई बयान नहीं कर सकता। बस इन्नी जरूर है भी नानक हुक्म है, जे बुझे उहदे हुक्म नूं बुझण की कोशिश करनी है, उहदे हुक्म नूं समझण की कोशिश करनी है, पर अंत पाउण वाले बन्ने नहीं तुरना, क्योंकि अंत कारण किते बिलला है ताकि अंत ना पाए जाए। नानक हुक्म है जे बुझे तो हौमै कहे ना कोई, जिहड़ा उहदे हुक्म नूं बुझ लैंदा है वह फिर स्वार्थ दियां होमे दियां गल्लां करनियां बंद कर दिंदा है। तीजी पौड़ी विच भी गुरदेव जी इसे हुक्म की गल नूं अगे तोरदिया होया कहिंदे ने, कथ कथ कथी कोटी कोट कोट। कथ कथ के करोड़ां लोग करोड़ां वारी थक गए पर उस नूं मुकम्मल तौर पर बयान नहीं कर सके। किस किस एंगल तो किस किस तरीके तो संसार दे लोग उन्हों कथ रहे ने, उन्हों बयान कर रहे ने। गुरदेव जी ने इस तीजी नंबर पौड़ी दे विच ये विचार बख्शिश किते हन। धन गुरु नानक साहब महाराज बख्शिश करते ने, गावै को तान होवै किसै तान। गाँवदा है कोई उहदियां ताकतां नूं जिहदे कोल उहदी बख्शिश की हुई ताकत है, गाँवदा है, बड़ा बेअंत ताकतां दा मालिक है। तुसीं आम समाज विच स्टेजां दे उपर भी आम बंदियां नूं भी ये गल्लां कहिंदे सुणिया, वो बड़ा बेअंत मालिक है, वह धरती चाहे तो मुद्दी कर सकता है, बेअंत ताकतों का मालिक है। ये शब्द बोलते ने कि सब कुछ करन कारण समर्थ है। ये लफ्ज कहन वाले मनुख फिर अपने कर्म बदलने वास्ते, अपन तकदीर बदलने वास्ते भेखिया पखंडियां ज्योतिषियां पांध्या तांत्रक भेखी साधुओं के पैरों में बैठे होंगे ने। यानी कि लफ्ज जो बोल रहे सन इन्हों की जुबानी कलामी से, सिर्फ मूँह तक कहण तक से, अंदर गल नहीं सी हैगी। तो इत्थे गुरदेव महाराज कहिंदे ने, गावै को तान, गाउंदा है कोई उहदियां ताकतां नूं होवै किसै तान। गावै को दात जाने निशान, कोई गाउंदा है उहदियां दातां नूं निशान समझ समझ के भी, वेखो मालक ने पुत्र दिता, मालक ने धियां दित्तियां, मालक ने घर दिता, मालक ने बिजनेस व्यापार दिते, मालक ने आ दिता, समाज में तरह तरह दियां शरीर दिता, उहदियां दातां नूं निशान समझ समझ के गाउंदा है। ये शब्द कहने तो बाद तुहानूं अनेकां लोक इह वी मिल जाणगे, आ पुत्र तो हुंदा ही नहीं साडे घर, महापुरखां दे चरण पए, उहनां कोलों अरदास कराई, फिर जाके साडी अरदास बेनती सुनी गई। वो कित्थे गए शब्द जिहड़े दातां राहीं उसनूं वड्डा करन वाले सन, जिहड़ी बाणी इह कहिंदी सी, मानुख की टेक ब्रिथी सब जान देवन को एके भगवान। फिर आण के मनुख ते टेक ला ली, फिर मनुख ते आण के भरोसा आ गया। इहदा अर्थ सी उह लफ्ज़ सिर्फ कहण तक सी, जुबानी कलामी सी, अपने मूँह तो शब्द बोलण तक सी, सिर्फ मूँह तो बयान करने वाले शब्द सन भी। गावै को दात जाने निशान, गावै को गुण वडियाइयां चार, कोई उहदे गुणां नूं उहदियां वडियाइयां नूं सुंदर सुंदर वडियाइयां नूं बयान करन दी कोशिश करता है भी, मालक बड़ा वड्डा है, मालक बेअंत गुणा दा मालक है। ये सेम इस तरह गल है जिवें एक लड़की
ਜਦੋਂ ਵਿਆਹੀ ਜਾਂਦੀ ਹੈ ਆਪਣੇ ਸਹੁਰੇ ਘਰ ਦੇ ਵਿੱਚ, ਉਹ ਆਪਣੀਆਂ ਸਹੇਲੀਆਂ ਦੇ ਵਿੱਚ ਬੈਠੀ, ਆਪਣੀ ਆਂਢਣਾਂ ਗੁਆਂਢਣਾਂ ਦੇ ਵਿੱਚ ਬੈਠੀ ਬਹੁਤ ਮਾਣ ਨਾਲ ਸਿਰ ਉੱਚਾ ਚੁੱਕ ਕੇ ਕਹਿੰਦੀ ਹੈ ਵੀ ਮੇਰੀ ਮਾਤਾ ਬਹੁਤ ਨੇਕ ਹੈ, ਮੇਰਾ ਪਿਤਾ ਬਹੁਤ ਵਧੀਆ ਇਨਸਾਨ ਹੈ। ਜਦੋਂ ਮੇਰੀ ਮਾਤਾ ਮੇਰੇ ਪਿਤਾ ਘਰ ਵਿੱਚ ਵਿਚਰਦੇ ਨੇ, ਏਡਾ ਵੱਡਾ ਸਾਡਾ ਪਰਿਵਾਰ ਸੀ, ਸਾਡੀ ਦਾਦੀ ਦਾ ਸੁਭਾਅ ਬੜਾ ਕੌੜਾ ਖਸੜਾ ਸੀ, ਸਾਡੇ ਤਾਏ ਚਾਚੇ ਵੀ ਕਈ ਵਾਰੀ ਗਰਮ ਖਿਆਲੀ ਸਨ, ਪਰ ਸਾਡੇ ਪਿਤਾ ਨੇ ਸਾਡੀ ਮਾਤਾ ਨੇ ਮੱਥੇ 'ਤੇ ਤਿਉੜੀ ਨਹੀਂ ਪਾਈ, ਇੰਨੇ ਸਾਲ ਇਕੱਠ ਵਿੱਚ ਬਤੀਤ ਕੀਤੇ। ਬਹੁਤ ਗੁਣਾਂ ਦੇ ਮਾਲਕ ਸਨ ਸਾਡੇ ਮਾਤਾ ਪਿਤਾ ਜੀ, ਨੇਕ ਸਨ। ਜਦੋਂ ਉਹ ਸ਼ਬਦ ਬੋਲਦੀ ਹੈ ਤਾਂ ਉਹਦੀਆਂ ਗੁਆਂਢਣਾਂ ਸਹੇਲੀਆਂ ਸੁਣ ਕੇ ਅਤੇ ਮੁਸਕਰਾਉਂਦੀਆਂ ਨੇ, ਉਹਨੂੰ ਕਹਿੰਦੀਆਂ ਨੇ ਭੈਣੇ ਅਸੀਂ ਤੇਰੀਆਂ ਇਹਨਾਂ ਗੱਲਾਂ ਦਾ ਸਤਿਕਾਰ ਕਰ ਦਿੰਦੇ ਕਿ ਤੁਹਾਡੇ ਮਾਤਾ ਪਿਤਾ 'ਚ ਬਹੁਤ ਗੁਣ ਸੀ, ਪਰ ਤੈਨੂੰ ਤਾਂ 1% ਵੀ ਉਹਦਾ ਫਾਇਦਾ ਨਹੀਂ ਹੋਇਆ। ਉਹ ਪੁੱਛਦੀ ਉਹ ਕਿਵੇਂ? ਕਹਿੰਦੀ ਮਾਤਾ ਤੁਹਾਡੀ ਏਡੀ ਨੇਕ, ਦਾਦੀ ਦਾ ਸੁਭਾਅ ਕੌੜਾ ਖਸਾੜਾ, ਤਾਇਆ ਚਾਚੇ ਸੁਭਾਅ ਗਰਮ, ਪਰ ਫਿਰ ਵੀ ਤੁਹਾਡੇ ਪਿਤਾ ਨੇ ਮੱਥੇ 'ਤੇ ਤਿਉੜੀ ਨਹੀਂ ਪਾਈ। ਅਤੇ ਜੇ ਇੱਧਰ ਆਪਾਂ ਵੇਖੀਏ ਤਾਂ ਤੇਰੇ ਸਹੁਰਾ ਤੇਰੇ ਸੱਸ ਜੀ ਏਡੇ ਨੇਕ, ਏਡੇ ਉੱਚੇ ਸੁੱਚੇ ਖਿਆਲਾਂ ਦੇ ਮਾਲਕ, ਤੇਰੀ ਇੱਕ ਦਿਨ ਵੀ ਉਹਨਾਂ ਨਾਲ ਨਹੀਂ ਬਣੀ। ਇੱਧਰ ਵਧੀਆ, ਕਿਉਂਕਿ ਅਸੀਂ ਇੰਨੇ ਲੰਬੇ ਟਾਈਮ ਤੋਂ ਇਸ ਪਿੰਡ ਵਿੱਚ ਰਹਿ ਰਹੀ ਹਾਂ, ਇਸ ਸ਼ਹਿਰ ਵਿੱਚ ਰਹਿ ਰਹੀ ਹਾਂ, ਅਸੀਂ ਆਂਢਣਾ ਗੁਆਂਢਣਾ ਨੇ ਸਾਰਿਆਂ ਵੇਖਿਆ ਕਿ ਬਹੁਤ ਨੇਕ ਸੁਭਾਅ ਦੇ ਨੇ ਤੁਹਾਡੇ ਪਰਿਵਾਰ ਦੇ ਜੀ, ਪਰ ਤੇਰੀ ਤੂੰ ਕਈ ਵਾਰ ਉਹਨਾਂ ਦੀਆਂ ਸਾਡੇ ਕੋਲ ਚੁਗਲੀਆਂ ਕਰ ਚੁੱਕੀ ਹੈ, ਉਹ ਇੱਦਾਂ ਦੇ ਨੇ ਉਹ ਇੱਦਾਂ ਦੇ ਨੇ। ਜੇ ਤੁਹਾਡੀ ਮਾਤਾ ਤੁਹਾਡੀ ਦਾਦੀ ਦੇ ਕੌੜੇ ਕਸੈਲੇ ਸੁਭਾਅ ਵਿੱਚ ਵੀ ਇੰਨਾ ਸਮਾਂ ਕੱਢ ਗਈ, ਅੱਜ ਤੂੰ ਉਹਦੀ ਤਾਰੀਫ ਕਰ ਰਹੀ ਹੈ, ਪਰ ਤੂੰ ਤਾਂ ਆਪਣੀ ਮਾਤਾ ਅਤੇ ਪਿਤਾ ਵਾਲਾ ਇੱਕ ਵੀ ਗੁਣ ਨਾਲ ਲੈ ਕੇ ਨਹੀਂ ਆਈ। ਸੇਮ ਇਹ ਗੱਲ ਪੁੱਤਰ 'ਤੇ ਵੀ ਢੁੱਕਦੀ ਹੈ, ਸਾਡੇ ਪਿਤਾ ਜੀ ਆਹ, ਸਾਡੇ ਪਿਤਾ ਜੀ ਆਹ, ਸਾਡੇ ਪਿਤਾ ਵਿੱਚ ਇਹ ਗੁਣ, ਸਾਡੇ ਪਿਤਾ 'ਚ ਆਹ ਕੁਆਲਿਟੀ। ਅਗਲਾ ਕਹੇਗਾ ਤੇਰੇ ਪਿਤਾ 'ਚ ਕੁਆਲਿਟੀ ਤੂੰ ਕੀ ਹੈ, ਤੇਰੇ ਵਿੱਚ ਕਿਹੜਾ ਗੁਣ ਹੈ? ਮੇਰਾ ਪਿਤਾ ਪ੍ਰਿੰਸੀਪਲ ਹੈ, ਮੇਰਾ ਪਿਤਾ ਡਾਕਟਰ ਹੈ, ਮੇਰਾ ਪਿਤਾ ਇੰਜੀਨੀਅਰ ਹੈ, ਮੇਰਾ ਪਿਤਾ ਪਾਇਲਟ ਹੈ, ਮੇਰਾ ਪਹਿਲੇ ਪਿਤਾ ਨੇ ਆਹ ਸੇਵਾ ਕੀਤੀ ਹੈ, ਕੀਤੀ ਹੋਏਗੀ। ਅਗਲੇ ਕਹਿੰਦੇ ਉਹ ਸੇਵਾ ਉਹਨੇ ਕੀਤੀ, ਆਪਾਂ ਕੀ ਕੀਤਾ? ਤੇਰੇ ਗੁਣ ਬਹੁਤ ਹੈ। ਸੇਮ ਇਹ ਗੱਲ, ਹੇ ਮਾਲਕ ਜੀ ਤੁਹਾਡੇ ਵਿੱਚ ਅਨੇਕਾਂ ਗੁਣ ਨੇ, ਤੇਰੇ ਗੁਣ ਬਹੁਤੇ, ਪਰ ਨਾਲ ਕਹਿੰਦਾ ਮੈਂ ਏਕ ਨਾ ਜਾਣਿਆ, ਮੈਂ ਤਾਂ ਇੱਕ ਵੀ ਨਹੀਂ ਲਿਆ। ਮੈਂ ਤਾਂ ਕਹਿਣ ਤਾਂ ਕਿ ਗਾਵੇ ਕੋ ਗੁਣ ਵਡਿਆਈਆਂ ਚਾਰ, ਉਹਦੇ ਗੁਣ ਵਡੇ ਨੇ, ਉਹਦੀਆਂ ਵਡਿਆਈਆਂ ਆਹ ਨੇ, ਸੁੰਦਰ ਸੁੰਦਰ ਵਡਿਆਈਆਂ ਕਹੀ ਗਿਆ। ਜਿਵੇਂ ਬੱਚੇ ਆਪਣੇ ਮਾਂ ਬਾਪ ਦੀ ਗੱਲ ਕਰਦੇ ਨੇ ਪਰ ਆਪਣੇ 'ਚੋਂ ਗੁਣ ਇੱਕ ਵੀ ਨਹੀਂ ਲੈ ਕੇ ਆਉਂਦਾ। ਤੇਰੇ ਗੁਣ ਬਹੁਤੇ, ਮੈਂ ਨਾਲ ਕਹਿਤਾ ਏਕ ਨਾ ਜਾਣਿਆ, ਮੈਂ ਮੂਰਖ ਕਿਸ ਦੀਜਾ ਹੈ, ਮੈਨੂੰ ਮੂਰਖ ਨੂੰ ਵੀ ਇਹ ਕੋਈ ਇੱਕ ਅੱਧੀ ਸਿੱਖਿਆ ਮੇਰੇ ਅੰਦਰ ਵੱਸ ਜਾਏ। ਪਰਣਵਤ ਨਾਨਕ ਸੁਣ ਮੇਰੇ ਸਾਹਿਬਾ, ਡੁੱਬਦਾ ਪੱਥਰ ਲੀਜੇ। ਇੱਥੇ ਪੱਥਰ ਸ਼ਬਦ ਕਿਉਂ ਵਰਤਿਆ? ਕਈ ਪੁੱਛਦੇ ਜੀ ਪੱਥਰ ਵੀ ਜੂਨ ਹੁੰਦੀ ਹੈ? ਬਿਲਕੁਲ ਹੁੰਦੀ ਹੈ, ਪੱਥਰ ਜੂਨ ਹੁੰਦੀ ਹੈ। ਪੱਥਰ ਨੂੰ ਪਾਣੀ 'ਚ ਤੁਸੀਂ 100 ਸਾਲ ਵੀ ਡੁਬੋ ਕੇ ਰੱਖੋ, ਪਰ ਜਦੋਂ ਬਾਹਰ ਕੱਢ ਕੇ ਤੋੜੋਗੇ ਅੰਦਰੋਂ ਸੁੱਕੇ ਦਾ ਸੁੱਕਾ ਨਿਕਲਣਾ ਹੈ। ਉਹ ਜੀਵ ਪੱਥਰ ਹੈ ਜਿਹੜਾ ਕਈ ਕਈ ਸਾਲ ਧਾਰਮਿਕ ਗ੍ਰੰਥ ਪੜ੍ਹਦਾ ਰਿਹਾ, ਸੁਣਦਾ ਰਿਹਾ, ਪਰ ਅੰਦਰ ਇੱਕ ਵੀ ਗੱਲ ਉਹਦੇ ਨਹੀਂ ਗਈ। ਪਰ ਫਰਕ ਇਹਨਾਂ, ਉਹ ਪੱਥਰ ਇੱਕ ਰੋਡ ਦੇ ਕੰਢੇ 'ਤੇ ਪਿਆ ਹੁੰਦਾ ਹੈ, ਇਹ ਪੱਥਰ ਨਹਾਉਂਦਾ ਵੀ ਹੈ, ਇਹ ਪੱਥਰ ਖਾਂਦਾ ਵੀ ਹੈ, ਇਹ ਪੱਥਰ ਪੀਂਦਾ ਵੀ ਹੈ, ਇਹ ਪੱਥਰ ਗੱਡੀਆਂ ਵੀ ਚਲਾਉਂਦਾ ਹੈ, ਇਹ ਪੱਥਰ ਬਿਜ਼ਨਸ ਵਪਾਰ ਵੀ ਕਰਦਾ ਹੈ। ਫਰਕ ਇੰਨਾ ਹੀ ਹੈ, ਪਰ ਇਹ ਪੱਥਰ ਜੂਨ, ਇਹ ਵੀ ਪੱਥਰ ਹੀ ਹੈ। ਪੱਥਰ ਸ਼ਬਦ ਕਿਉਂ ਵਰਤਿਆ? ਡੁੱਬਦਾ ਪੱਥਰ ਲੀਜੈ। ਜੇ ਤਾਂ ਆਪਣੇ ਮਾਂ ਬਾਪ ਦੀ, ਆਪਣੇ ਵੱਡਿਆਂ ਪੁਰਖਿਆਂ ਦੀ ਇੱਕ ਵੀ ਗੱਲ ਦਾ ਅਸਰ ਨਹੀਂ ਹੋਇਆ, ਆਪਣੇ ਗੁਰੂ ਦੇ ਕੋਲ ਬਹਿ ਕੇ ਕਬੀਰ ਸਾਚਾ ਸਤਿਗੁਰ ਕਿਆ ਕਰੇ? ਜੋ ਸਿੱਖਾਂ ਮੈਂ ਚੂਕ, ਸੱਚਾ ਸਤਿਗੁਰ ਕੀ ਕਰੇ? ਜੇ ਉਕਾਈ ਸਿੱਖ ਵਿੱਚ ਹੈ, ਅੰਧੇ ਏਕ ਨਾ ਲਾ ਗਈ ਜੋ ਬਾਂਸ ਬਜਾਈ ਹੈ ਫੂਕ, ਸੇਮ ਜਿਵੇਂ ਇੱਕ ਲੱਕੜ ਦੀ ਬੰਸਰੀ ਹੈ, ਉਹਦੇ ਵਿੱਚ ਨਿੱਕੇ ਨਿੱਕੇ ਛੇਕ ਹੁੰਦੇ ਨੇ, ਜਦੋਂ ਉਹਨੂੰ ਮੂੰਹ ਨਾਲ ਜੋੜ ਕੇ ਉਹ 'ਚ ਹਵਾ ਭਰੀ ਜਾਂਦੀ ਹੈ, ਤਰ੍ਹਾਂ ਤਰ੍ਹਾਂ ਦਾ ਸੰਗੀਤ ਨਿਕਲਦਾ ਹੈ, ਸਿਰਫ ਓਨੀ ਦੇਰ ਜਿੰਨੀ ਦੇਰ ਤੱਕ ਲੱਕੜ ਦੀ ਬੰਸਰੀ ਮੂੰਹ ਨਾਲ ਜੁੜੀ ਹੋਈ ਹੈ। ਇੱਦਾਂ ਮੂੰਹ ਨਾਲ ਉਹ ਲਾ ਕੇ ਪਰਾਂ ਕਰ ਦਿਓ, ਉਹ 'ਚੋਂ ਕੋਈ ਆਵਾਜ਼ ਨਹੀਂ ਨਿਕਲਦੀ। ਸੇਮ ਬੰਦੇ ਦੀ ਇਹ ਪੁਜੀਸ਼ਨ ਹੈ, ਜਦੋਂ ਗੱਲਬਾਤ ਹੋ ਰਹੀ ਹੋਵੇ ਐਂ ਸਿਰ ਮਾਰਦਾ, ਲਾਗੇ ਬੈਠਾ ਬੰਦਾ ਹੈਰਾਨ ਹੋ ਜਾਂਦਾ, ਇਹਨੂੰ ਸਾਰੀਆਂ ਗੱਲਾਂ ਦੀ ਸਮਝ ਆ ਰਹੀ ਹੈ। ਜੇ ਨਸ਼ੇ ਬਾਰੇ ਗੱਲ ਚੱਲਦੀ ਹੈ ਬੰਦਾ ਐਂ ਸਿਰ ਮਾਰਦਾ, ਦੂਜੇ ਕਿਤੇ ਅੱਜ ਤੋਂ ਬਾਅਦ ਤਾਂ ਨਸ਼ਾ ਛੱਡਿਆ। ਜੇ ਕਿਤੇ ਕਬਰਾਂ ਮੜੀਆਂ ਦੇਹਧਾਰੀਆਂ ਦੀ ਗੱਲ ਚੱਲਦੀ ਉਦੋਂ ਵੀ ਸਿਰ ਮਾਰਦਾ ਹੈ। ਅਗਲਾ ਕਹਿੰਦਾ ਲੈ ਅੱਜ ਤੋਂ ਬਾਅਦ ਤਾਂ ਦੇਹਧਾਰੀਆਂ ਨੂੰ ਛੱਡਿਆ, ਫਿਰ ਉਹ ਕੰਮ ਉੱਥੇ ਦੇਹਧਾਰੀਆਂ ਕੋਲ ਉੱਦਾਂ ਹੀ ਨਸ਼ੇ। ਕਿਉਂ? ਜਿਵੇਂ ਲੱਕੜ ਦੀ ਬੰਸਰੀ ਜਦੋਂ ਤੱਕ ਮੂੰਹ ਨਾਲ ਜੁੜੀ ਹੈ ਉਦੋਂ ਤੱਕ ਹੀ ਉਹਦੇ ਵਿੱਚੋਂ ਆਵਾਜ਼ ਆਉਂਦੀ ਹੈ, ਉਹਨੂੰ ਮਾੜਾ ਜਿਹਾ ਪਰਾਂ ਕਰੋ ਫਿਰ ਉਹ ਲੱਕੜ ਜਿਹੜੀ ਬੋਲਦੀ ਨਹੀਂ। ਕਬੀਰ ਸਾਚਾ ਸਤਿਗੁਰ ਕਿਆ ਕਰੇ, ਗੁਰੂ ਕੀ ਕਰੇ? ਜੋ ਸਿੱਖਾਂ ਮੈਂ ਚੂਕ,
ਅੰਧੇ ਇੱਕ ਨਾ ਲਾ ਗਈ ਜੋ ਬਾਂਸ ਵਜਾਈਏ ਫੂਕ। ਤੁਸੀਂ ਧੱਕੇ ਨਾਲ ਕਿਸੇ ਨੂੰ ਬਦਲ ਨਹੀਂ ਸਕਦੇ, ਬਦਲਣਾ ਇਨਸਾਨ ਨੇ ਖੁਦ ਆਪਣੇ ਆਪ ਨੂੰ ਆਪ ਹੈ, ਆਪ ਆਪਣੇ ਆਪ ਨੂੰ ਚੇਂਜ ਕਰਨਾ। ਤਾਂ ਹੀ ਸਤਿਗੁਰ ਨੇ ਬਾਣੀ 'ਚ ਸੈਂਕੜੇ ਸ਼ਬਦ ਇਹਨਾਂ ਗੱਲਾਂ 'ਤੇ ਰੱਖੇ, ਜੋ ਜਨ ਲੂਝੇ ਮਨੇ ਸਿਓ ਸੇ ਪੂਰੇ ਪ੍ਰਧਾਨਾ। ਮਨ ਨਾਲ ਜੰਗ ਕਰ ਆਪਣੇ ਆਪ ਨਾਲ, ਆਪਣੇ ਆਪ ਨਾਲ ਜੰਗ ਕਰ ਜੇ ਤੂੰ ਜ਼ਿੰਦਗੀ ਚੰਗਾ ਇਨਸਾਨ ਬਣਨਾ ਚਾਹੁੰਦਾ। ਇਹ ਤੋ ਪਾਤਸ਼ਾਹ ਇੱਥੇ ਜਿਹੜੀ ਗੱਲ ਕਰਦੇ, ਗਾਵਿਆ ਕੋ ਗੁਣ ਵਡਿਆਈਆਂ ਚਾਰ, ਗਾਉਂਦਾ ਹੈ ਕੋਈ ਉਹਦੇ ਗੁਣ, ਉਹਦੀਆਂ ਵਡਿਆਈਆਂ, ਸੁੰਦਰ ਸੁੰਦਰ ਵਡਿਆਈਆਂ ਨੂੰ ਸਮਾਜ ਵਿੱਚ ਰੱਖਦਾ, ਗੱਲਾਂ ਕਰਦਾ ਬਹੁਤ। ਰੱਬ ਬਾਰੇ ਘੰਟਿਆਂ ਵੱਧੀ ਲੈਕਚਰ ਕਰਾ ਲਓ, ਪਰ ਜਦੋਂ ਉਹ ਗੁਣ ਆਪਣੇ ਪਰਿਵਾਰ ਆਪਣੇ ਆਪ 'ਤੇ ਲਿਆਉਣ ਦੀ ਗੱਲ ਆਉਂਦੀ ਹੈ, ਉਹ ਹੀ ਠੱਗੀਆਂ, ਉਹ ਹੀ ਬੇਈਮਾਨੀਆਂ, ਉਹ ਹੀ ਲੁੱਟ ਕਸੁੱਟ, ਸਭ ਕੁਝ ਚੱਲੀ ਜਾਂਦਾ। ਇੰਝ ਕਹਿ ਲਓ ਗੱਲੀਆਂ ਸੀ ਚੰਗੀਆਂ, ਗੱਲਾਂ ਨਾਲ ਚੰਗਾ। ਇਮਾਨਦਾਰੀ 'ਤੇ ਲੈਕਚਰ ਕਰਨਾ ਬੜਾ ਸੌਖਾ ਹੈ, ਪਰ ਇਮਾਨਦਾਰੀ ਆਪਣੇ ਜੀਵਨ 'ਚ ਲਿਆ ਕੇ ਵੇਖ। ਇਮਾਨਦਾਰੀ ਦੀਆਂ ਗੱਲਾਂ ਘੰਟਿਆਂ ਵੱਧ ਹੀ ਲੈਕਚਰ ਕਰਨੀ, ਪਰ ਭਰਾਵਾਂ ਨਾਲ ਬੇਈਮਾਨੀਆਂ, ਦੋਸਤਾਂ ਮਿੱਤਰਾਂ ਨਾਲ ਠੱਗੀਆਂ, ਉੱਥੋਂ ਲੁੱਟ ਕਸੁੱਟ ਕਰ, ਉੱਥੋਂ ਲੁੱਟ ਕਸੁੱਟ ਕਰ। ਕਈ ਆਉਂਦੇ ਨੇ ਸਾਡੇ ਕੋਲ ਆਣ ਕੇ ਪੁੱਛਣ, ਮਾਸ ਬਾਰੇ ਪੁੱਛਣ ਆਉਂਦੇ ਨੇ ਵੀ ਭਾਈ ਸਾਹਿਬ ਜੀ ਮਾਸ ਖਾਣਾ ਚਾਹੀਦਾ ਕਿ ਨਹੀਂ ਖਾਣਾ। ਕੋਈ ਇਹ ਪੁੱਛਣ ਨਹੀਂ ਆਉਂਦਾ ਰਿਸ਼ਵਤ ਲੈਣੀ ਚਾਹੀਦੀ ਕਿ ਨਹੀਂ ਲੈਣੀ ਚਾਹੀਦੀ, ਤਾਇਆਂ ਚਾਚੀਆਂ ਭੈਣਾਂ ਭਰਾਵਾਂ ਦਾ ਹੱਕ ਮਾਰਨਾ ਚਾਹੀਦਾ ਕਿ ਨਹੀਂ ਮਾਰਨਾ ਚਾਹੀਦਾ, ਵੱਡੇ ਅਹੁਦੇ 'ਤੇ ਬਹਿ ਕੇ ਰਿਸ਼ਵਤ ਲੈਣੀ ਚਾਹੀਦੀ ਕਿ ਨਹੀਂ ਲੈਣੀ ਚਾਹੀਦੀ, ਲੋਭ ਲਾਲਚ ਈਰਖਾ ਇਹਨਾਂ ਤੋਂ ਬਚਣਾ ਚਾਹੀਦਾ ਕਿ ਨਹੀਂ ਬਚਣਾ ਚਾਹੀਦਾ, ਪੁੱਤਰ ਦਾ ਆਨੰਦ ਕਾਰਜ ਕਰ ਲੱਗੇ ਹਾਂ ਦਾਜ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ, ਇਹ ਪੁੱਛਣ ਨਹੀਂ ਆਉਂਦਾ। ਜਨਮ ਤੋਂ ਪਹਿਲਾਂ ਧੀ ਮਾਰਨੀ ਚਾਹੀਦੀ ਕਿ ਨਹੀਂ ਮਾਰਨੀ ਚਾਹੀਦੀ, ਕੋਈ ਗਿਆ ਕਿਸੇ ਗ੍ਰੰਥੀ ਪ੍ਰਚਾਰਕ ਨੂੰ ਅੱਜ ਤੱਕ ਪੁੱਛਣ? ਪੁੱਛਣ ਜਾਂਦੇ ਨੇ ਮਾਸ ਖਾਈਏ ਕਿ ਨਾ ਖਾਈਏ। ਜਿਹੜਾ ਮਾਸ ਖਾਣ ਤੋਂ ਗੁਰਮਤ ਨੇ ਮਨਾ ਕੀਤਾ ਸੀ, ਉਹ ਸੀ ਹੱਕ ਪਰਾਇਆ ਨਾਨਕਾ, ਉਸ ਸੂਅਰ ਉਸ ਗਾਏ ਗੁਰਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਗੁਰਦੇਵ ਜੀ ਨੇ ਜਿਹੜੇ ਸ਼ਬਦ ਰੱਖੇ ਸੀ ਮੁਰਦਾਰ, ਮੁਰਦਾਰ ਦਾ ਅਰਥ ਕੀ ਸੀ? ਮਰਿਆ ਹੋਇਆ, ਜਿਹੜਾ ਬੰਦਾ ਖਾ ਰਿਹਾ ਜਾਂ ਮੁਰਦਾਰ ਖਾ ਰਿਹਾ, ਦੂਜੇ ਦਾ ਹੱਕ ਖਾ ਰਿਹਾ। ਤੋ ਗੁਰਦੇਵ ਪਿਤਾ ਮਾਰੇ ਕਹਿੰਦੇ ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਵਿਖਮ ਵਿਚਾਰ। ਆਪਣੇ ਵਿਦਿਆ ਦੇ ਬਲ ਬੂਤੇ 'ਤੇ ਔਖੇ ਔਖੇ ਵਿਸ਼ਿਆਂ ਨੂੰ ਛੂੰਹਦਾ, ਉਹਦੇ 'ਤੇ ਲੈਕਚਰ ਕਰਦਾ, ਉੱਥੇ ਆਪਣੀ ਫਿਲੋਸਫੀ ਦਿੰਦਾ, ਉੱਥੇ ਆਪਣੇ ਵਿਚਾਰ ਦਿੰਦਾ, ਗਾਉਂਦਾ ਆਪਣੇ ਆਪਣੇ ਐਂਗਲਾਂ ਤੋਂ। ਮਤਲਬ ਹੁਣ ਗੁਰਦੇਵ ਨੇ ਉੱਤੋਂ ਗੱਲ ਸ਼ੁਰੂ ਕਰ ਦਿੱਤੀ, ਕੋਈ ਆਪ ਉਹਦੀ ਬਖਸ਼ਿਸ਼ ਕੀਤੀ ਹੋਈ ਤਾਕਤ ਨਾਲ ਉਹਦੀਆਂ ਤਾਕਤਾਂ ਦੀ ਗੱਲ ਕਰਦਾ ਹੈ, ਕੋਈ ਉਹਦੀਆਂ ਦਾਤਾਂ ਨੂੰ ਉਹਦਾ ਨਿਸ਼ਾਨ ਸਮਝ ਕੇ ਗਾਉਂਦਾ ਹੈ, ਕੋਈ ਉਹਦੇ ਸੋਹਣੇ ਸੋਹਣੇ ਗੁਣ ਵਡਿਆਈਆਂ ਦੀ ਗੱਲ ਕਰਦਾ ਹੈ, ਕੋਈ ਆਪਣੇ ਵਿਦਿਆ ਦੇ ਬਲ ਬੂਤੇ 'ਤੇ ਔਖੇ ਔਖੇ ਵਿਸ਼ਿਆਂ ਦੀ ਵਿਚਾਰ ਕਰਦਾ। ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਵਿਖਮ ਵਿਚਾਰ, ਗਾਵੇ ਕੋ ਸਾਜ ਕਰੇ ਤਨਖੇ। ਕੋਈ ਇੱਦ ਕਹਾਉਂਦਾ ਉਹ ਮਾਲਕ ਆਪੇ ਸਾਜਣ ਵਾਲਾ ਹੈ, ਆਪੇ ਸਾਜ ਕੇ ਖੇ ਬਣਾਉਣ ਵਾਲਾ ਹੈ। ਜੇ ਸਭ ਕੁਝ ਉਹਦੀ ਰਜ਼ਾ ਵਿੱਚ ਹੁੰਦਾ ਹੈ ਤਾਂ ਬੰਦਿਆ ਆਪਣੇ ਆਪ ਨੂੰ ਸਮਝਣ ਦੀ ਕੋਸ਼ਿਸ਼ ਕਰ। ਕੋਈ ਇਸ ਤਰੀਕੇ ਨਾਲ ਗਾਵੇ ਕੋ ਸਾਜ ਕਰੇ ਤਨਖੇ, ਗਾਵੇ ਕੋ ਜੀ ਲੈ ਫਿਰ ਦੇ। ਕੋਈ ਇਸ ਐਂਗਲ ਤੋਂ ਗਾਉਂਦਾ ਹੈ ਕਿ ਭਾਈ ਇੱਕ ਬੰਨੇ ਜੀਵ ਜਾ ਰਿਹਾ, ਦੂਜੇ ਬੰਨੇ ਜੀਵ ਆ ਰਿਹਾ, ਇੱਕ ਬੰਨੇ ਟਿੰਡ ਪਾਣੀ ਦੀ ਖਾਲੀ ਹੋ ਰਹੀ ਹੈ, ਦੂਜੇ ਬੰਨੇ ਨਾਲ ਹੀ ਇੱਕ ਟਿੰਡ ਭਰ ਰਹੀ ਹੈ। ਕੋਈ ਇਸ ਤਰੀਕੇ ਨਾਲ ਗਾ ਰਿਹਾ, ਇਸ ਐਂਗਲ ਤੋਂ ਗਾ ਰਿਹਾ। ਸੰਸਾਰ ਦੇ ਵੱਖ ਵੱਖ ਤਰੀਕੇ ਨਾਲ ਵਿਚਾਰ ਦਿੱਤੇ ਨੇ। ਗਾਵੇ ਕੋ ਜੀ ਲੈ ਫਿਰ ਦੇ, ਗਾਵੇ ਕੋ ਜਾਪੈ ਦਿਸੇ ਦੂਰ। ਕੋਈ ਇਸ ਤਰੀਕੇ ਨਾਲ ਗਾ ਰਿਹਾ, ਬੜਾ ਦੂਰ ਜਾ ਰੱਬ ਜਾਪਦਾ ਹੈ, ਕਿਤੇ ਰੱਬ ਸੱਤਵੇਂ ਅਸਮਾਨ 'ਤੇ ਬੈਠਾ ਹੈ। ਜਿਵੇਂ ਅਕਸਰ ਹੀ ਗੱਲਾਂ ਕੀਤੀਆਂ, ਉਤਲਾ ਹੀ ਜਾਣੇ ਭਾਈ, ਉਤਲਾ ਇੱਕ ਦਿਨ ਹੱਥ ਵਿਖਾਏਗਾ। ਜਿਹੜੇ ਠੱਗੀਆਂ ਮਾਰਦੇ ਨੇ, ਬੇਈਮਾਨੀਆਂ ਕਰਦੇ ਨੇ, ਉਹਨੇ ਆਪਣੇ ਹੱਥ ਇੱਕ ਦਿਨ ਵਿਖਾ ਦੇਣੇ ਨੇ। ਅੱਛਾ, ਇਹ ਗੱਲ ਦੂਜਿਆਂ ਵਾਸਤੇ, ਤੇਰੇ ਵਾਸਤੇ ਨਹੀਂ? ਜਦੋਂ ਕੋਈ ਠੱਗੀ ਬੇਈਮਾਨੀ ਕਰਦਾ ਭਾਈ, ਜ਼ਰੂਰ ਉਹ ਆਪਣਾ ਹੱਥ ਵਿਖਾਏਗਾ। ਜਦੋਂ ਤੂੰ ਠੱਗੀ ਮਾਰਦਾ, ਤੂੰ ਬੇਈਮਾਨੀ ਕਰਦਾ ਭਾਈ, ਤੂੰ ਆਪਣੇ ਸਕਿਆਂ ਭਰਾਵਾਂ ਦਾ ਹੱਕ ਮਾਰਦਾ, ਤੂੰ ਆਪਣੇ ਤਾਇਆਂ ਚਾਚੇ ਨਾਲ ਧੋਖੇ ਕਰਦਾ, ਤੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਬੇਈਮਾਨੀਆਂ ਕਰਦਾ, ਉਦੋਂ ਗੁਰਦੇਵ ਪਿਤਾ ਮਹਾਰਾਜ ਨੇ ਸਮਾਜ ਨੂੰ ਸੋਹਣਾ ਬਣਾਉਣ ਵਾਸਤੇ ਇਮਾਨਦਾਰੀ ਦੀ ਨੀਂਹ ਰੱਖੀ ਸੀ। ਸੰਸਾਰ 'ਤੇ ਕਿੱਦਾਂ ਰਹਿਣਾ, ਕਿੱਦਾਂ ਜ਼ਿੰਦਗੀ ਨੂੰ ਜਿਉਣਾ, ਕਿਵੇਂ ਆਪਣੀ ਜ਼ਿੰਦਗੀ ਵਿੱਚ ਨੇਕ ਵਿਚਾਰ ਲੈ ਕੇ ਆਉਣੇ ਨੇ, ਜਿਹੜੀਆਂ ਤੇਰੇ ਅੰਦਰ ਚਾਰ ਨਦੀਆਂ ਵਗਦੀਆਂ ਨੇ, ਇਹਨਾਂ ਨਦੀਆਂ ਨੂੰ ਕਿੱਦਾਂ ਤੂੰ ਠੱਲ ਪਾਉਣੀ ਹੈ। ਹੰਸ, ਹੇਤ, ਲੋਭ, ਕੋਪ, ਚਾਰੇ ਨਦੀਆਂ ਅੱਗ, ਭਾਵੇਂ ਦੱਜੈ ਨਾਨਕਾ ਤਰੀਏ ਕਰਮੀ ਲੱਗ। ਜਿਹੜੀ ਅੰਦਰ ਤੇਰੇ ਅੱਗ ਦੀ ਨਦੀ ਵਹਿੰਦੀ ਸੀ ਨਾ, ਇਹ ਹੰਸ ਦੀ, ਹੇਤ ਦੀ, ਲੋਭ ਦੀ, ਕੋਪ ਦੀ, ਇਹਨਾਂ ਨਦੀਆਂ ਵਿੱਚੋਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਸੀ, ਮਹਾਰਾਜ ਕਹਿੰਦੇ ਹਨ। ਤੋ ਪਾਤਸ਼ਾਹ ਇੱਥੇ ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਗਾਵੇ ਕੋ ਜਾਪੈ ਦਿਸੇ ਦੂਰ, ਕੋਈ ਇੰਝ ਪੇਸ਼ ਕਰ ਰਿਹਾ ਉਹ ਬੜਾ ਦੂਰ ਜਾਪਦਾ ਹੈ,
गावे को वेखे हाजरा हजूर। दूजा कहिंदा नहीं नहीं वो तो हाजरा हजूर है, वो तो बड़ा कोड़ है, वो तो बड़ा नेड़े है। कोई दूर गा रहा है, कोई नेड़े गा रहा है। ये वो लोग ने जिहड़े अपने अपने तरीके नाल रब नूं कथन करन दी कोशिश कर रहे हैं। पर महाराज कहिंदे वेखिया जाणा तेरे च की है, जिहड़े गुण तूं दूजियां नूं दसदा तेरे च है। तू दसदा कि भाई समाज विच ये गुण होने चाहिए ने, वह गुण अपनी जिंदगी लिया के वेख, समाज विच रह के वेख, समाज विच वो गुण वो क्वालिटी अपनी जिंदगी बतीत करके वेख। ज्ञान उदों तेरा अपना ज्ञान बनना जदों तू उस ज्ञान नूं अपनी जिंदगी खुद लागू कर लिया, नहीं तो सिर्फ किताबां तक सीमित रह जाएगा। गावे को गुण वडियाइयां चार, गावे को विद्या विखम विचार, गावे को साज करे तनखे, गावे को जी लै फिर दे, गावे को जापै दिसे दूर, गावे को वेखे हादरा हदूर, कथना कथी ना आवे टोट। कहने लगे कथना कथी ना आवे टोट। बड़े दुनिया के लोग वख वख विषयां ते कथ कथ के थक गए, पर कथ कथ के उहदा अंत नहीं पा सकते, यानी कि उहदे हुक्म दी व्याख्या करन विच कोई टोट नहीं आई कि कोई बंदा कहे बस हुण खत्म हो गया जी। कुदरत दा अंत पै सकदा है, पर कुदरत विच बैठे उस मालक दा अंत पाउणा औखा है। कोई रुख गिण सकदा है, कोई बनस्पति गिण सकदा है, कोई समा पा के समुद्र दा पानी मिण सकदा है, पर मालक ने तां ही गल बाणी चखी सी, बलिहारी कुदरत वसिया तेरा अंत न जाई लखिया। गुरदेव पिता महाराज ने बहुत सुंदर तरीके नाल बयान किया, कहण लगे भाई उहदे नाल सांझ पा, सांझ पाउण किहदे नाल सांझ पा, अपने आप नाल, क्योंकि तेरे विच बैठा है। आप सवारे मैं मिला, अपने आप नूं सवार तैनूं मिल पवेगा। क्योंकि मैं बड़ी बार स्टेज पर उदाहरण दिती है, मान लो तुसीं अपने घर बैठे जी, तुहाड़े किसी दोस्त दा तुहानूं फोन आउंदा भाई साहब जी असीं तुहानूं मिलन आ रहे हैं। वैसे तो अजकल जमाना है भी बंदा एक दो दिन पहला दसदा, मान लो बाई दावे इदा वापरे भी कोई तुहाड़े लागे हुंदी लंघ रहा होवे, तुहानूं फोन करे भाई साहब जी असीं ठीक 10-15-20 मिनट तक तुहाड़े कोल पहुँचे। एतवार दा दिन है, बच्चे घर ने, सारा परिवार बैठा है। सब तो पहला वह व्यक्ति अपने घर की करेगा भी जिहनूं पता लग गया मेरे दोस्त मित्र आ रहे हैं, सब तो पहला मिंटो मिंट कोशिश की जाएगी भी घर की मिंटो मिंट ही सफाई कर दिए, बैडशीट चेंज कर दिए, सोफे लागे जो खलारा पे वो चक दिए। उदा सफाई करनी तो हैगी सी, घंटा डेढ़ घंटा लेट हो जानी सी, अज ऐतवार है, संडे बच्चे घर ने, पर पता लग गया हूँ को साढ़े घर गैसट आ रहे, दब दब खलारा चक दौ, सफाई मिंटो मिंट ही कर दी, बिठाना है। वो आए अद्धा घंटा बैठे, चाह का कप पीता, उन्होंने कुछ खाण पीण लई पुछिया, खा पी के चले गए। हुण दसो आए हुए गैसट आए हुए मेहमान का करके असी अपना घर साफ कर लिया, ये असी आए मेहमान का की सवार, वह तो कुछ नहीं सवार, बहाने सगों सफाई घर की कर ली। असी दावा करते मैं इन्ना पाठ करदा, मैं इन्ना कीर्तन करदा, मैं इन्नी बाणी पढ़दा, मैं इन्नी कथा करदा, असी वह नहीं सवार रहे, असी अपने आप नूं सवारना है। मैं इन्ने पाठ किए भाई, जिवें आए गैसट के बहाने असी अपने घर की सफाई करते हाँ, असी मालक उस वाहगुरु के बहाने अपने आप नूं सवारदे हाँ। ताई बाणी चखे से ना, इत्ते कुकर हौं बेगाना भौंका इस तन ताई, भी वो असी उहदे उहदा नां लै के असी अपने आप नूं सवारदे हाँ। असी इन्हां पंज वकार कुकरां तों कुत्तियां तों अपने तन ते मन नूं बचाउण वास्ते ये थोड़ा बहुता कर्म करदे हाँ। तो पातशाह इत्थे बख्शिश बड़े प्यारे शब्दां विच कर रहे ने, कहण लगे कथ कथ कथी कोटी कोट कोट, कथ कथ के बयान कर करके करोड़ां जीव करोड़ां वारी थक गए, पर उस मालक दे इस कथन दा इस हुक्म दा कोई व्यक्ति अंत नहीं पा सकिया। गुरदेव साहब बख्शिश इत्थे तां ही कर रहे ने, गावे को जापै दिसे दूर, गावे को वेखै हादरा हदूर, कथना कथी ना आवै टोट। उहदे कथन करन विच उहनू बयान करन विच टोट नहीं आ सकती कि कल नूं कोई बंदा कहे बस जी हुण मैं बयान कर दिता मालक नूं, हुणे तो अगे कुछ नहीं। नहीं भाई, तू जिन्ना मर्जी कोशिश कर ला, जिन्ना तू मर्जी जोर ला ला, वह बहुत बेअंत गुणा का मालक है। ताहीं आखदे तेरे कवण कवण गुण कह कह गावां, तू साहिब गुणी निधाना तुमरी महिमा वर्ण ना साकों, वर्ण ना साकों, ये शब्द वरते ने, तू ठाकुर ऊच भगवाना, भी मैं वर्ण नहीं कर सकता, मेरा मकसद तुहाडा अंत पाउणा नहीं है,
ਇਹ ਭੁਲੇਖਾ ਪੈ ਗਿਆ ਵੀ ਸ਼ਾਇਦ ਮੈਂ ਇੱਦਾਂ ਰੱਬ ਨੂੰ ਬਿਆਨ ਕਰ ਦੂੰ ਰੱਬ ਇੱਦਾਂ ਦਾ ਹੈ। ਨਾ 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 ਭਾਈ, ਇਹ ਤਾਂ ਕਈ ਆਏ ਅਤੇ ਕਈ ਚਲੇ ਗਏ, ਇੱਦਾਂ ਪੇਸ਼ ਕੀਤਾ ਮਹਾਰਾਜ ਨੇ। ਗੁਰਦੇਵ ਪਿਤਾ ਬਖਸ਼ਿਸ਼ ਕਰਦੇ ਨੇ ਭਾਈ ਤੂੰ ਉਹਦਾ ਹਿੱਸਾ ਹੈ। ਜਿਵੇਂ ਮੈਂ ਪਿੱਛੇ ਵਿਚਾਰਾਂ ਇਹਦੇ ਸੰਬੰਧ ਵਿੱਚ ਕਰ ਚੁੱਕਾ, ਥੋੜ੍ਹੀ ਜਿਹੀ ਲੜੀ ਉਹਦੇ ਨਾਲ ਮੈਂ ਜੋੜਨਾ ਚਾਹਾਂਗਾ। ਜਿਵੇਂ ਘਰ ਵਿੱਚ ਇੱਕੋ ਦੁੱਧ, ਸਾਡੇ ਘਰ ਵਿੱਚ ਕਿੰਨੇ ਰੂਪਾਂ 'ਚ ਪਿਆ ਹੁੰਦਾ, ਇੱਕੋ ਲੱਕੜ ਕਿੰਨਿਆਂ ਰੂਪਾਂ ਸਾਡੇ ਘਰ 'ਚ ਪਈ ਹੁੰਦੀ, ਇੱਕੋ ਮਾਲਕ ਦੇ ਅਨੇਕਾਂ ਰੂਪ ਨੇ, ਮਾਂ ਭੈਣ ਭਰਾ ਦੋਸਤ ਮਿੱਤਰ ਸਾਰੇ ਉਸੇ ਦੇ ਰੂਪ ਹਨ। ਤੋ ਪਾਤਸ਼ਾਹ ਇੱਥੇ ਬਖਸ਼ਿਸ਼ ਕਰਦੇ ਨੇ, ਕਥਨਾ ਕਥੀ ਨਾ ਆਵੇ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ, ਦੇਂਦਾ ਦੇ ਲੈਂਦੇ ਥੱਕ ਪਾਹੇ। ਉਹ ਦੇਈ ਜਾ ਰਿਹਾ, ਕੀ ਦੇਈ ਜਾ ਰਿਹਾ, ਦਾਤਾਂ ਦੇਈ ਜਾ ਰਿਹਾ। ਹੁਣ ਇਹ ਕਿਹੜੀ ਦਾਤ ਦਿੰਦਾ ਜੀ ਰੱਬ ਭਲਾ, ਬਸ ਆਹ ਧਿਆਨ ਸਮਝਣਾ। ਅਸੀਂ ਆਟੇ ਦਾਲ ਤੱਕ ਹੀ ਦਾਤ ਸਮਝਦੇ ਹਾਂ, ਗੱਡੀ ਦੇ ਦਿੱਤੀ ਦਾਤ ਹੈ, ਆ ਪੁੱਤਰ ਧੀਆਂ ਦੇ ਦਿੱਤੀਆਂ ਦਾਤ ਨੇ, ਅਸੀਂ ਇੱਥੋਂ ਤੱਕ ਹੀ ਸੀਮਤ ਹਾਂ। ਪਰ ਜਿਹੜੀ ਅਸਲੀ ਦਾਤ ਸੀ, ਜਿਹੜੀਆਂ ਅਸਲੀਆਂ ਦਾਤਾਂ ਦਾ ਦਾਤਾ ਸੀ ਨਾ ਮਾਲਕ, ਉਹ ਤਾਂ ਭੁਲਾ ਹੀ ਬੈਠੇ ਸੀ। ਹੁਣ ਜਦੋਂ ਅਸੀਂ ਗੁਰੂ ਭਗਤ ਰਵਿਦਾਸ ਜੀ ਦੀ ਬਾਣੀ ਪੜ੍ਹਦੇ, ਕਹਿੰਦੇ ਨੇ ਜਿਨ ਜੀਓ ਦੀਆ ਜਿਨ ਜਿੰਦ ਦਿੱਤੀ ਹੈ ਸੋ ਰਿਜਕ ਅੰਬਰਾਵੇ। ਉਹ ਕਿਹੜਾ ਰਿਜਕ ਹੈ ਜਿਹੜਾ ਰੱਬ ਦਿੰਦਾ ਹੈ ਸਾਨੂੰ? ਜੇ ਤਾਂ ਰਿਜਕ ਤਨ ਵਾਲਾ ਹੋਵੇ ਤਾਂ ਤਨ ਵਾਲਾ ਰਿਜਕ ਕੋਈ ਚਾਰ ਸਬਜ਼ੀਆਂ ਨਾਲ ਖਾ ਰਿਹਾ, ਕੋਈ ਅਚਾਰ ਨਾਲ ਖਾ ਰਿਹਾ, ਕੋਈ ਨਮਕ ਭੋਗ ਕੇ ਖਾ ਰਿਹਾ, ਫਿਰ ਕੀ ਇਹ ਜੇ ਰਿਜਕ ਰੱਬ ਦਿੰਦਾ ਹੈ ਤਾਂ ਫਿਰ ਤਾਂ ਰੱਬ ਵਿਤਕਰੇ ਕਰਦਾ, ਇੱਕ ਨੂੰ ਵੱਧ ਦੇ ਰਿਹਾ ਦੂਜੇ ਨੂੰ ਘੱਟ ਦੇ ਰਿਹਾ। ਇੱਥੇ ਤਨ ਦੇ ਰਿਜਕ ਦੀ ਗੱਲ ਨਹੀਂ ਹੋ ਸਕਦਾ। ਬੇਈਮਾਨੀ ਕਰਨ ਵਾਲਾ ਬੰਦਾ ਕਈ ਕਈ ਪ੍ਰਕਾਰ ਦੀਆਂ ਸਬਜ਼ੀਆਂ ਖਾ ਰਿਹਾ ਹੋਵੇ, ਠੱਗੀਆਂ ਮਾਰਨ ਵਾਲਾ ਬੰਦਾ ਜਿਹੜਾ ਉਹਦੇ ਕੋਲ ਕਈ ਪਕਵਾਨ ਹੋਣ, ਅਤੇ ਸਹੀ ਸੱਚੀ ਸੁੱਚੀ ਕਿਰਤ ਕਰਨ ਵਾਲਾ ਬੰਦਾ ਆਪਣੀ ਮਸਾਂ ਗੁਜ਼ਾਰਾ ਕਰ ਰਿਹਾ ਹੋਵੇ, ਇਹ ਕੀ ਪਤਾ। ਆ ਸਮਾਇਕਾਂ ਵੇਚਣ ਵਾਲੇ, ਡਰੱਗ ਵੇਚਣ ਵਾਲੇ ਬੰਦਿਆਂ ਦੇ ਕਿਹੜੇ ਕਿਹੜੇ ਵੱਡੇ ਕਾਰੋਬਾਰ ਨੇ, ਫਿਰ ਕੀ ਇੱਦਾਂ ਕਹਾਂਗੇ ਵੀ ਇਹ ਰੱਬ ਨੇ ਰਿਜਕ ਏਡਾ ਵੱਡਾ ਦਿੱਤਾ ਉਹਨੂੰ? ਇੱਥੇ ਤਨ ਦੇ ਰਿਜਕ ਦੀ ਗੱਲ ਨਹੀਂ ਹੋ ਰਹੀ, ਇੱਥੇ ਮਨ ਦੇ ਰਿਜਕ ਦੀ ਗੱਲ ਹੋ ਰਹੀ ਹੈ। ਧਿਆਨ ਨਾਲ ਸੁਣਿਓ ਗੱਲ ਨੂੰ। ਜਿਨ ਜੀਓ ਦੀਆ ਜਿਨ ਜਿੰਦ ਦਿੱਤੀ ਸੋ ਰਿਜਕ, ਕਿਉਂਕਿ ਜਿੰਦ ਦੀ ਗੱਲ ਹੋ ਰਹੀ ਹੈ ਨਾ, ਜਿੰਦ ਨੂੰ ਰਿਜਕ ਕਿਹੜਾ ਮਿਲਣਾ ਹੈ, ਮਨ ਨੂੰ ਰਿਜਕ ਕਿਹੜਾ? ਜਿਨ ਜੀਓ ਦੀਆ ਸੋ ਰਿਜਕ ਅੰਬਰਾਵੇ, ਸਭ ਘੱਟ ਭੀਤਰ ਹਾਟ ਚਲਾਵੇ। ਹੁਣ ਜੇ ਤਨ ਦੇ ਰਿਜਕ ਦੀ ਗੱਲ ਹੋ ਰਹੀ ਹੋਵੇ, ਆਟਾ ਗੁੜ ਘਿਓ ਚੌਲ ਉਹ ਤਾਂ ਦੁਕਾਨਾਂ ਬਾਹਰ ਨੇ, ਮੰਡੀਆਂ 'ਚ ਸਬਜ਼ੀ ਆਉਂਦੀ ਹੈ, ਵੱਡੇ ਵੱਡੇ ਗਰੋਸਰੀ ਸਟੋਰ ਰਾਸ਼ਨ ਨਾਲ ਭਰੇ ਪਏ ਨੇ, ਇਹ ਤਨ ਦੀ ਖੁਰਾਕ ਹੈ। ਮਨ ਨੂੰ ਕਿਹੜਾ ਰਿਜਕ ਚਾਹੀਦਾ? ਉਹਦਾ ਹੱਟ ਬੰਦੇ ਦੇ ਅੰਦਰ ਪਿਆ ਖੁੱਲ੍ਹਾ ਹੋਇਆ। ਵੇਖੋ ਅਗਲੀ ਤੁਕ 'ਚ ਕਹਿਤਾ ਜਿਨ ਜੀਓ ਦੀਆ ਸੋ ਰਿਜਕ ਅੰਬਰਾਵੇ, ਸਭ ਘੱਟ ਭੀਤਰ, ਘੱਟ ਦਾ ਅਰਥ ਹੈ ਹਿਰਦਾ ਇੱਥੇ, ਕਿਉਂਕਿ ਘੱਟ ਬਾਣੀ 'ਚ ਰਸਤੇ ਵਾਸਤੇ ਵੀ ਆਇਆ, ਘੱਟ ਆਵ ਘੱਟ ਡੂੰਗਰ ਘਣਾ, ਉੱਥੇ ਘੱਟ ਦਾ ਅਰਥ ਰਸਤਾ ਵੀ ਹੈ, ਇੱਥੇ ਘੱਟ ਦਾ ਅਰਥ ਹਿਰਦਾ ਹੈ। ਸਭ ਘੱਟ ਭੀਤਰ ਹਾਟ ਚਲਾਵੇ, ਹਰ ਇੱਕ ਹਿਰਦੇ ਵਿੱਚ ਦੁਕਾਨ ਖੋਲ੍ਹੀ। ਹੁਣ ਤੁਸੀਂ ਵੇਖੋ ਕਰਿਆਨੇ ਸ਼ਹਿਰ, ਇੱਕ ਵੱਡਾ ਕਰਿਆਨੇ ਦੀਆਂ ਦੁਕਾਨਾਂ 5 ਹੋ ਸਕਦੀਆਂ, ਕੱਪੜੇ ਦੀਆਂ ਦੁਕਾਨਾਂ 10 ਹੋ ਸਕਦੀਆਂ, ਪਰ ਇਹ ਜਿਹੜਾ ਰਿਜਕ ਹੈ ਨਾ ਤਨ ਦਾ, ਜਿਹੜਾ ਤਨ ਦਾ ਰਿਜਕ ਹੈ ਨਾ, ਉਹ ਬੰਦਾ ਦੂਜੇ ਦੀ ਦੁਕਾਨ ਤੋਂ ਲੈ ਕੇ ਆਉਂਦਾ, ਪਰ ਜਿਹੜਾ ਮਨ ਦਾ ਰਿਜਕ ਹੈ ਨਾ, ਹਰ ਇੱਕ ਬੰਦੇ ਦੇ ਅੰਦਰ ਉਹ ਹੱਟ ਮਾਲਕ ਨੇ ਖੋਲ੍ਹਿਆ ਹੋਇਆ ਹੈ। ਇਸ ਨੂੰ ਬਾਣੀ 'ਚ ਆਖਿਆ ਸੀ, ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਗੁਰਦੇਵ ਜੀ ਕਹਿੰਦੇ ਜਿਨ ਜੀਓ ਦੀਆ ਸੋ ਰਿਜਕ ਅੰਬਰਾਵੇ, ਸਭ ਘੱਟ ਭੀਤਰ ਹਾਟ ਚਲਾਵੇ। ਹਰ ਇੱਕ ਹਿਰਦੇ ਦੇ ਵਿੱਚ ਉਸ ਮਾਲਕ ਨੇ ਆਪਣਾ ਹੱਟ, ਆਪਣੀ ਦੁਕਾਨ ਖੋਲ੍ਹੀ ਹੋਈ ਹੈ। ਸਭ ਘੱਟ ਭੀਤਰ ਹਾਟ ਚਲਾਵੇ, ਕਰ ਬੰਦਗੀ ਛਾੜ ਮੈਂ ਮੇਰਾ। ਬੰਦਗੀ ਦਾ ਅਰਥ ਕੀ ਸੀ? ਵਿਣ ਗੁਣ ਕੀਤੇ ਭਗਤ ਨਾ ਹੋਏ, ਬਿਨਾਂ ਗੁਣਾਂ ਤੋਂ ਇਬਾਦਤ ਨਹੀਂ, ਗੁਣ ਗ੍ਰਹਿਣ ਕਰਨੇ, ਗੁਣਾਂ ਨੂੰ ਆਪਣੀ ਜ਼ਿੰਦਗੀ 'ਚੋਂ ਪ੍ਰਗਟ ਕਰਨਾ। ਵਿਣ ਗੁਣ ਕੀਤੇ ਭਗਤ ਨਾ ਹੋਏ, ਜਿਨ ਜੀਓ ਦੀਆ ਸੁਰਜਕ ਅੰਬਰਾਵੇ, ਸਭ ਘੱਟ ਭੀਤਰ ਹਾਟ ਚਲਾਵੇ, ਕਰ ਬੰਦਗੀ ਛਾੜ ਮੈਂ ਮੇਰਾ। ਹਿਰਦੇ ਨਾਮ ਸੰਹਾਰ ਸਵੇਰਾ, ਹਿਰਦੇ 'ਚ ਨਾਮ, ਨਾਮ ਕੀ ਹੈ? ਸੱਚ। ਨਾਮ ਕੀ ਹੈ? ਸੱਚ। ਹਿਰਦੇ ਨਾਮ ਸੰਹਾਰ ਸਵੇਰਾ, ਆਪਣੇ ਹਿਰਦੇ ਵਿੱਚ ਇਸ ਨਾਮ ਨੂੰ ਇਕੱਠਾ ਕਰ, ਸੱਚ ਨੂੰ ਇਕੱਠਾ ਕਰ, ਸੰਹਾਰ ਸਵੇਰਾ, ਤੇਰੀ ਜ਼ਿੰਦਗੀ ਦਾ ਆਉਣ ਵਾਲਾ ਸਮਾਂ ਸੌਖਾ ਹੋਏਗਾ। ਜਨਮ ਸਰਾਨੋ ਤੇਰਾ ਸਮਾਂ ਬੀਤਦਾ ਜਾ ਰਿਹਾ। ਪੰਥ ਨਾ ਸਵਾਰਾ, ਪੰਥ ਮੀਨਿੰਗ ਰਸਤਾ, ਪੰਥ ਦਾ ਅਰਥ ਹੁੰਦਾ ਰਸਤਾ, ਜਿੱਧਰ ਦੀ ਤਾਨੇ ਲੰਘਣਾ। ਜੇ ਮਾੜਾ ਮੋਟਾ ਰਸਤਾ ਖਰਾਬ ਹੋਵੇ, ਆਪਾਂ ਉਸ ਰਸਤੇ ਨੂੰ ਸਾਫ਼ ਕਰਦੇ ਹਾਂ ਵੀ ਇੱਧਰ ਦੀ ਅਸੀਂ ਗੱਡੀ ਲੰਘਾਉਣੀ ਹੈ, ਇੱਧਰ ਦੀ ਅਸੀਂ ਸਾਈਕਲ 'ਤੇ ਜਾਣਾ, ਇੱਧਰ ਦੀ ਅਸੀਂ ਤੁਰ ਕੇ ਜਾਣਾ, ਜਿੱਧਰ ਦੀ ਮਨ ਨੇ ਜਾਣਾ, ਉਸ ਰਸਤੇ ਨੂੰ ਵੀ ਸਾਫ਼ ਕਰ ਪਾਈ। ਉੱਥੇ ਟੋਏ ਟਿੱਬੇ ਨੇ, ਫਰੀਦਾ ਮਨ ਮੈਦਾਨ ਕਰ, ਟੋਏ ਟਿੱਬੇ ਲਾ। ਉੱਥੋਂ ਟੋਏ ਟਿੱਬੇ ਹੋਏ ਨੇ, ਕਿਤੇ ਲਾਲਚ ਦਾ ਟੋਇਆ, ਕਿਤੇ ਹੰਕਾਰ ਦਾ ਟਿੱਬਾ ਹੈ, ਇਹਨੂੰ ਪੱਧਰਾ ਕਰ। ਉਹ ਗੁਰਦੇਵ ਨੇ ਗੱਲ ਕਿੰਨੇ ਪਿਆਰੇ ਤਰੀਕੇ ਨਾਲ ਸਮਝਾਈ ਹੈ। ਕਹਿਣ ਲੱਗੇ ਜਨਮ ਸਰਾਨੋ ਪੰਥ ਨਾ ਸਵਾਰਾ, ਸਾਂਝ ਭਰੀ ਦੈ ਦਿਸ਼ ਅੰਧਿਆਰਾ। ਸਮਾਂ ਬੀਤਦਾ ਜਾ ਰਿਹਾ, ਪਾਸੇ ਹਨੇਰਾ ਹੀ ਹਨੇਰਾ ਤੇਰੇ ਭਾਈ, ਰਸਤਾ ਸਾਫ਼ ਕਰ। ਤੂੰ ਕਿਹੜਾ ਰਿਜਕ ਹੈ
ਉਹ ਕਿਹੜਾ ਰਿਜ਼ਕ ਹੈ ਜਿਹੜਾ ਮਾਲਕ ਦਿੰਦਾ ਦੇ ਲੈਂਦੇ ਤੱਕ ਪਾਹੇ ਉਹ ਆਪਣੇ ਵੱਲੋਂ ਗੁਣਾਂ ਦੀਆਂ ਦਾਤਾਂ ਦੇਈ ਜਾ ਰਿਹਾ ਪਰ ਇਹ ਲੈਣ ਨੂੰ ਤਿਆਰ ਹੀ ਨਹੀਂ। ਇਹ ਤਾਂ ਲਾਹੇ ਕੋ ਤੂੰ ਢੀਲਾ ਢੀਲਾ, ਲਾਹੇ ਵਾਸਤੇ ਢਿੱਲਾ ਢਿੱਲਾ, ਤੋਟੇ ਕੋ ਬੇਗਤਾਇਆ, ਮਾੜਿਆਂ ਕੰਮਾਂ ਵਾਸਤੇ ਇਹਦੇ ਕੋਲ ਇੰਨੀ ਵੱਡੀ ਤਾਕਤ ਹੈ? ਸਸਤ ਵੱਖਰ ਤੂੰ ਕਿੰਨੇ ਨਾਹੀਂ, ਜਿਹੜਾ ਸੌਦਾ ਸਸਤਾ ਸੀ ਉਹ ਤਾਂ ਇਹਨੇ ਇਕੱਠਾ ਕੀਤਾ ਨਹੀਂ। ਪਾਪੀ ਬਾਂਧਾ ਰੇ ਨਾਇਆ, ਪਾਪੀ ਬੰਦਾ ਕਰਜ਼ੇ ਦੀ ਪੰਡ ਨਾਲ ਬੱਝਾ ਪਿਆ ਹੈ। ਸਤਿਗੁਰ ਤੇਰੀ ਅਸਾਇਆ, ਹੇ ਸਤਿਗੁਰ ਜੀ ਤੁਹਾਡੇ ਆਸਰੇ 'ਤੇ ਹਾਂ। ਪਤਤ ਪਾਵਨ ਤੇਰੋ ਨਾਮ ਪਾਰ ਬ੍ਰਹਮ, ਮੈਂ ਇਹ ਉਟਾਇਆ ਗੰਧਣ ਵੈਣ ਸੁਣੇ ਉਰਜਾਵੈਂ। ਗੰਦੇ ਗੀਤ ਸੁਣ ਕੇ, ਗੰਦੀਆਂ ਗੱਲਾਂ ਸੁਣ ਕੇ, ਮਾੜੀਆਂ ਵਕਾਰਾਂ ਵਾਲੀ ਭਾਸ਼ਾ ਦੀ ਬੋਲੀ ਸੁਣ ਕੇ ਬੜਾ ਮਸਤ ਹੁੰਦਾ, ਘੰਟਿਆਂ ਬੱਧੀ ਸੁਣ ਸਕਦਾ, ਨਾ ਉਦੋਂ ਨੀਂਦ ਆਉਂਦੀ ਹੈ, ਨਾ ਉਦੋਂ ਥੱਕਦਾ ਹੈ, ਨਾ ਉਦੋਂ ਅੱਕਦਾ ਹੈ। ਗੰਧਣ ਵੈਣ ਸੁਣੇ ਉਰਜਾਵੈਂ ਅਤੇ ਨਾਮ ਲੈਤ ਅਲਕਾਇਆ। ਨਾਮ ਦਾ ਅਰਥ ਕੀ? ਸੱਚ। ਸੱਚ ਵਾਲੇ ਬੰਨੇ ਨੂੰ ਆਲਸ ਆਉਂਦੀ ਹੈ, ਚੰਗੀਆਂ ਵਿਚਾਰਾਂ ਸੁਣ ਲੱਗਿਆਂ ਇਹਨੂੰ ਨੀਂਦ ਆਉਂਦੀ ਹੈ, ਇਹਦਾ ਮਨ ਉਚਾਟ ਹੋ ਜਾਂਦਾ ਹੈ। ਤੂੰ ਗੁਰਦੇਵ ਮਾਰੇ ਗਏ ਦਿੰਦਾ ਦੇ, ਉਹ ਤਾਂ ਦੇ ਹੀ ਜਾ ਰਿਹਾ ਪਰ ਲੈਂਦੇ ਥੱਕੋ ਪਾਏ, ਇਹ ਹੀ ਥੱਕਿਆ ਥੱਕਿਆ ਜਿਹਾ ਲੱਗਦਾ। ਉਹ ਤਾਂ ਟੀਚਰ ਤਾਂ ਪੜ੍ਹਾ ਰਿਹਾ ਹੈ, ਟੀਚਰ ਕਈ ਵਾਰੀ ਪੜ੍ਹਾ ਰਿਹਾ ਹੁੰਦਾ ਅੱਗੇ, ਅਤੇ ਜਿਹੜਾ ਸਟੂਡੈਂਟ ਨਲਾਇਕ ਸਟੂਡੈਂਟ ਨਾ ਉਹ ਪਿੱਛੇ ਘੁੱਗੀਆਂ 'ਤੇ ਕਬੂਤਰ ਵਾਹ ਰਿਹਾ ਹੁੰਦਾ, ਉਹ ਕਹਿੰਦਾ ਵਾਹਲਾ ਮੈਨੂੰ ਕੀ, ਮੈਂ ਤਾਂ ਪੜ੍ਹਾ ਰਿਹਾ ਪਰ ਇਗਜ਼ਾਮ 'ਚ ਘੁੱਗੀਆਂ ਕਬੂਤਰ ਵਾਹਿਆ ਸੁਤਰ ਨਹੀਂ ਆਉਣਾ, ਉੱਥੇ ਲਿਖਣਾ ਪੈਣਾ ਜੋ ਮੈਂ ਪੜ੍ਹਾਇਆ। ਉਦੋਂ ਮੈਨੂੰ ਦੋਸ਼ ਨਾ ਦੇਈ ਕਿ ਮੈਂ ਪੜ੍ਹਾਇਆ ਨਹੀਂ। ਸਿਆਣੇ ਸਟੂਡੈਂਟ ਟੀਚਰ ਜਦੋਂ ਪੜ੍ਹਾ ਰਿਹਾ ਹੁੰਦਾ ਉਦੋਂ ਹੀ ਇੰਨੇ ਧਿਆਨ ਨਾਲ ਸੁਣਦੇ ਨੇ, ਟਿਊਸ਼ਨ ਦੀ ਲੋੜ ਵੀ ਨਹੀਂ ਪੈਂਦੀ ਉਹਨਾਂ ਨੂੰ, ਮਾੜਾ ਮੋਟ ਹੈਲਪ ਦੀ ਲੋੜ ਪੈਂਦੀ। ਉਹ ਕਹਿੰਦੇ ਜਦੋਂ ਟੀਚਰ ਪੜ੍ਹਾ ਰਿਹਾ ਪੂਰੇ ਚੇਤੰਨ ਹੋ ਕੇ ਗੱਲ ਸੁਣਦੇ ਨੇ, ਅਤੇ ਨਲਾਇਕ ਪਿੱਛੇ ਕਾਪੀਆਂ ਉੱਤੇ ਲਕੀਰਾਂ ਵਾਹ ਰਹੇ ਹੁੰਦੇ ਨੇ। ਇੱਦਾਂ ਹੀ ਦਿੰਦਾ ਦੇ, ਉਹ ਦੇ ਰਿਹਾ ਹੈ, ਕੀ ਦੇ ਰਿਹਾ? ਗੁਣ। ਹਮ ਮੈਲੇ ਤੂੰ ਉਜਲ ਕਰ ਅਤੇ ਹਮ ਨਿਰਗੁਣ ਤੂੰ ਦਾਤਾ। ਆਹ ਦਾਤਾ ਸੀ ਕਿ ਅਸੀਂ ਮੈਲ ਨਾ ਭਰੇ ਸੀ, ਉਹ ਗੁਣਾਂ ਦਾ ਮਾਲਕ ਸੀ, ਗੁਣਾਂ ਦਾ ਦਾਤਾ ਸੀ। ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ। ਉਹ ਕਿਹੜੀ ਦਾਤ ਸੀ, ਕਿਹੜਾ ਦਾਨ ਸੀ ਜਿਹੜਾ ਮਾਲਕ ਕੋਲੋਂ ਮਿਲਦਾ ਸੀ? ਆਹ ਦਾਨ ਸੀ। ਗੁਰਦੇਵ ਜੀ ਬਖਸ਼ਿਸ਼ ਕਰਦੇ ਨੇ, ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ। ਤੂੰ ਕਾਹੇ ਡੋਲੇ ਪ੍ਰਾਣੀਆਂ, ਜਦੋਂ ਤੇਰੇ ਕੋਲ ਇਹ ਦਾਨ ਹੋਏਗਾ ਨਾ ਗੁਣਾਂ ਦਾ, ਤੂੰ ਡੋਲੇਂਗਾ ਨਹੀਂ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੂੰ ਦਰਾਖੇਗਾ ਸਿਰਜਣਹਾਰ, ਜਿਨ ਪਦਾਇਸ਼ ਤੂੰ ਕਿਹਾ ਸੋਈ ਦੇ ਆਧਾਰ। ਤੂੰ ਪਾਸ਼ਾ ਇੱਥੇ ਕਹਿੰਦੇ ਦਿੰਦਾ ਦੇ, ਉਹ ਦੇਈ ਜਾ ਰਿਹਾ ਹੈ, ਕਾ ਗੁਣ ਦੇ ਰਿਹਾ ਹੈ, ਵਿਚਾਰਾਂ ਦੇ ਰਿਹਾ ਹੈ, ਸਿੱਖਿਆ ਦੇ ਰਿਹਾ ਹੈ, ਉਪਦੇਸ਼ ਬਖਸ਼ਿਸ਼ ਕਰ ਰਿਹਾ, ਪਰ ਲੈਂਦੇ ਇਹ ਲੈਂਦਿਆਂ ਲੈਂਦਿਆਂ ਥੱਕੀ ਜਾ ਰਿਹਾ, ਥਕਾਵਟ ਮਹਿਸੂਸ ਕਰ ਰਿਹਾ, ਇਹ ਸਿੱਖਿਆ ਲੈਣ ਨੂੰ ਤਿਆਰ ਹੀ ਨਹੀਂ, ਉਚਾਟ ਹੋ ਰਿਹਾ ਕਿਉਂਕਿ ਸਿੱਖਣ ਨੂੰ ਤਿਆਰ ਨਹੀਂ। ਦਿੰਦਾ ਦੇ ਲੈਂਦੇ ਥੱਕ ਪਾਹੇ। ਹੁਣ ਇੱਥੇ ਦੋਵੇਂ ਤੁਸੀਂ ਬਹਿਰੂਨੀ ਅਰਥ ਵੀ ਕਰ ਲਓ, ਅੰਦਰੂਨੀ ਅਰਥ ਵੀ ਕਰ ਲਓ, ਅੰਦਰ ਦੀ ਖੁਰਾਕ ਦੀ ਗੱਲ ਵੀ ਕਰ ਲਓ, ਬਾਹਰ ਦੀ ਖੁਰਾਕ ਦੀ ਗੱਲ ਵੀ ਕਰ ਲਓ। ਅੰਦਰ ਦੀ ਖੁਰਾਕ ਵਾਲੇ ਬੰਨੇ ਵੀ ਸਿੱਖਿਆ ਲੈਣ ਨੂੰ ਤਿਆਰ ਨਹੀਂ, ਥੱਕਿਆ ਥੱਕਿਆ ਮਹਿਸੂਸ ਕਰਦਾ, ਅਤੇ ਦੁਨਿਆਵੀ ਪਦਾਰਥ ਵੀ ਖਾਂਦਿਆਂ ਖਾਂਦਿਆਂ ਮੂੰਹ ਇਕੱਠਾ ਕੱਸਿਆ ਨਹੀਂ ਮੂੰਹ, 50-60-70 ਸਾਲ ਤੋਂ ਬਾਅਦ ਦੰਦਾਂ ਦਾ ਪੀੜ ਕੱਸਿਆ ਨਹੀਂ, ਨਵੇਂ ਦੰਦ ਨਹੀਂ ਲਵਾਉਣੇ ਪਏ, ਅਜੇ ਕਹਿੰਦਾ ਮੈਨੂੰ ਮਿਲਿਆ ਕੀ ਹੈ, ਕੁਝ ਖਾਧਾ ਹੀ ਅਤੇ ਦੰਦ ਕੱਸੇ ਨੇ। ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਪਹਿਨੰਦਿਆਂ ਸਭ ਅੰਗ, ਕੱਪੜਾ ਪਹਿਨਦੇ ਅੰਗ ਬਿਰਧ ਹੋ ਗਏ, ਅਤੇ ਮਰ ਗਿਆ ਤ੍ਰਿਗ ਤਿੰਨਾਂ ਕਾ ਜੀਵਿਆ। ਲਾਉਣ ਤਾਂ ਇਹੋ ਜਿਹੇ ਜੀਵਨ 'ਤੇ ਜਿਨ ਸੱਚ ਨਾ ਲੱਗੋ ਰੰਗ, ਜਿਹਨਾਂ ਨੂੰ ਅਜੇ ਤੱਕ ਸੱਚ ਨਾਲ ਪਿਆਰ ਨਹੀਂ ਪਿਆ, ਜਿਹਦਾ ਜਿਹਦੇ ਜਿਹਨੇ ਸੱਚ ਨਾਲ ਜੇ ਗੱਲ ਵਕੜੀ ਨਹੀਂ ਪਾਈ। ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾਂ ਜੁਗੰਤਰ ਖਾਹੀ ਖਾਹੇ, ਜੁਗਾਂ ਅੰਤਰ ਜੁਗਾਂ ਜੁਗਾਂ ਤੋਂ ਹਰ ਸਮੇਂ ਤੋਂ ਇਹ ਜੀਵ ਖਾਂਦਾ ਆ ਰਿਹਾ ਹੈ, ਖਾਂਦਾ ਆ ਰਿਹਾ ਹੈ, ਖਾਂਦਾ ਆ ਰਿਹਾ ਹੈ। ਕਹਿੰਦੇ ਜੁਗਾਂ ਜੁਗੰਤਰ ਖਾਹੀ ਖਾਹੇ, ਕਹਿੰਦੇ ਖਾਈ ਜਾ ਰਿਹਾ, ਖਾਈ ਜਾ ਰਿਹਾ ਹਰ ਇੱਕ ਪੱਖ ਤੋਂ। ਗੁਰਦੇਵ ਜੀ ਨੇ ਬਾਹਰਲੀ ਗੱਲ ਵੀ ਕੀਤੀ, ਅੰਦਰ ਦੀ ਗੱਲ ਵੀ ਕੀਤੀ। ਜੁਗਾਂ ਜੁਗੰਤਰ ਖਾਹੀ ਖਾਹੇ, ਖਾਈ ਜਾ ਰਿਹਾ, ਖਾਈ ਜਾ ਰਿਹਾ, ਪਰ ਭਾਈ ਉਹਦੀਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਵੀ ਸਿੱਖ, ਉਹਦੇ ਨਾਲ ਸਾਂਝ ਪਾਉਣ ਦੀ ਵੀ ਕੋਸ਼ਿਸ਼ ਕਰ, ਆਪਣੀ ਜ਼ਿੰਦਗੀ 'ਚ ਗੁਣ ਇਹ ਕੁਆਲਿਟੀ ਪੈਦਾ ਕਰਨ ਦੀ ਕੋਸ਼ਿਸ਼ ਕਰ, ਆਪਣੀ ਜ਼ਿੰਦਗੀ ਨੂੰ ਖੂਬਸੂਰਤ ਬਣਾਉਣ ਦੀ ਕੋਸ਼ਿਸ਼ ਕਰ। ਹੁਕਮੀ ਹੁਕਮ ਚਲਾਏ ਰਾਹ, ਉਸ ਹੁਕਮੀ ਮਾਲਕ ਦਾ ਹੁਕਮ ਹੀ ਸੰਸਾਰ ਦੀ ਇਹ ਕਾਰ ਚਲਾ ਰਿਹਾ ਹੈ। ਰਾਹ ਦਾ ਅਰਥ ਹੈ ਉਹ ਰਸਤਾ, ਉਸ ਉਹ ਜਿੱਧਰ ਦੀ ਅਸੀਂ ਆਪਣੀ ਜ਼ਿੰਦਗੀ ਨੂੰ ਖੂਬਸੂਰਤ ਬਣਾਉਣਾ, ਇਹਨੂੰ ਰਾਹ ਨਹੀਂ ਪੜ੍ਹਨਾ, ਰਾਹ ਹੈ, ਰਾਹ ਰਸਤਾ। ਇੱਥੇ ਔਂਕੜ ਬੋਲਣ 'ਚ ਨਹੀਂ ਆਏਗਾ, ਪਰ ਕਈ ਵਾਰੀ ਸਾਡੇ ਡੇਰੇਦਾਰ ਸੰਪਰਦਾਇ ਵੀਰ ਆਮ ਤੁਸੀਂ ਵੇਖਿਆ ਪਾਠ ਵਿੱਚ ਇਹਨਾਂ ਨੂੰ, ਹੁਣ ਇਹ ਔਂਕੜ ਬੋਲਣ 'ਚ ਨਹੀਂ, ਔਂਕੜ ਅਰਥ ਵਾਸਤੇ ਹੈ, ਕਿਉਂਕਿ ਇੱਥੇ ਰਸਤੇ ਦੀ ਗੱਲ ਹੋ ਰਹੀ ਹੈ, ਇੱਕ ਵਚਨ ਰਸਤੇ ਦੀ ਗੱਲ ਹੈ। ਅੱਗੇ ਜਾ ਕੇ ਆਪਾਂ ਵੇਖਾਂਗੇ ਗੁਰਬਾਣੀ 'ਚ ਸਿਹਾਰੀਆਂ ਬਿਹਾਰੀਆਂ ਇਹਨਾਂ ਦੇ ਕੀ ਮਤਲਬ ਨੇ, ਆਪਾਂ ਨਾਲ ਨਾਲ ਇਹਨਾਂ ਬਾਰੇ ਵੀ ਵਿਚਾਰ ਕਰਦੇ ਜਾਵਾਂਗੇ। ਹੁਣ ਜਿਹੜੇ ਜਿੱਦ ਕਰਕੇ ਇੱਥੇ ਰਾਹ ਨੂੰ ਰਾਹੋਂ ਪੜ੍ਹਦੇ ਨੇ, ਉੱਥੇ ਕਈ ਵਾਰੀ ਸੱਤ ਨਾਮ ਨਾਮ ਦੇ ਮੰਮੇ ਨੂੰ ਵੀ ਔਂਕੜ ਲੱਗਾ ਹੁੰਦਾ,
ਸੱਤ ਦੇ ਤੱਤੇ ਨੂੰ ਵੀ ਕਈ ਵਾਰੀ ਲੱਗਾ ਹੁੰਦਾ, ਉੱਥੇ ਨਾਮੋ ਨਹੀਂ ਪੜ੍ਹਦੇ ਸੀ, ਸੱਤ ਨਾਮ, ਨਾਮ ਦੇ ਮੰਮੇ ਨੂੰ ਉਂਕੜਾ ਨਾਮੋ ਕਿਉਂ ਨਹੀਂ ਪੜ੍ਹਦੇ ਸੀ ਉੱਥੇ, ਜੇ ਅਸੀਂ ਇੱਕ ਥਾਂ 'ਤੇ ਬੋਲਦੇ ਦੂਜੀ ਥਾਂ 'ਤੇ ਕਿਉਂ ਛੱਡਦੇ? ਤਾਂ ਖੈਰ ਇੱਦਾਂ ਹੀ ਸੱਜਣ ਸੱਚਾ ਪਾਤਸ਼ਾਹ, ਉਹ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ ਜਿਸ ਪਾਸ ਬੈਠੇ ਹਾਂ ਸੋਹੀ ਹੈ ਸਭਨਾਂ ਦਾ ਵਿਸਾ। ਖੈਰ ਇਹ ਮਤਭੇਦ ਨੇ, ਸੰਪਰਦਾਇਆਂ ਦੀ ਆਪਣੀ ਵਿਚਾਰ ਹੈ, ਉਹ ਕਦੀ ਇਹਨਾਂ ਗੱਲਾਂ ਨੂੰ ਮੰਨਣ ਨਹੀਂ, ਪਰ ਜਿਹੜੇ ਸਰੋਤੇ ਗੁਰਬਾਣੀ ਸਮਝ ਕੇ ਪੜ੍ਹਨ ਵਾਲੇ ਬੈਠੇ ਨੇ, ਜਿਨ੍ਹਾਂ ਨੇ ਬਹੁਤ ਬਰੀਕੀ ਨਾਲ ਗੁਰੂ ਦੀ ਬਾਣੀ ਨੂੰ ਆਪ ਪੜ੍ਹਿਆ ਅਤੇ ਸਮਝਿਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਭਾਈ ਸਾਡੇ 'ਤੇ ਫਿਰ ਵੀ ਡਿਪੈਂਡ ਨਾ ਰਹੋ, ਆਪ ਗੁਰਬਾਣੀ ਪੜ੍ਹਿਓ, ਆਪ ਸਮਝਿਓ, ਆਪ ਆਪਣੀ ਜ਼ਿੰਦਗੀ ਵਿੱਚ ਗੁਰੂ ਦੀ ਸਿੱਖਿਆ ਲੈਣ ਦੀ ਕੋਸ਼ਿਸ਼ ਕਰਿਓ, ਕਿਉਂਕਿ ਗੁਰੂ ਸਾਹਿਬ ਨੇ ਹਰ ਇੱਕ ਨੂੰ ਗ੍ਰੰਥੀ, ਹਰ ਇੱਕ ਨੂੰ ਪ੍ਰਚਾਰਕ ਬਣਾਇਆ, ਭਾਵੇਂ ਇੰਜੀਨੀਅਰ ਬਣੀਏ, ਭਾਵੇਂ ਡਾਕਟਰ ਬਣੀਏ, ਭਾਵੇਂ ਪਾਇਲਟ ਬਣੀਏ, ਅਸੀਂ ਆਪਣੀ ਜ਼ਿੰਦਗੀ 'ਚ ਆਪ ਗੁਰੂ ਦੀ ਬਾਣੀ ਸਿੱਖਣ ਦਾ ਯਤਨ ਕਰੀਏ, ਤਾਂ ਕਿ ਅਸੀਂ ਮੁਹਤਾਜ ਨਾ ਹੋਈਏ ਕਿ ਸਾਨੂੰ ਆਪਣੀ ਜ਼ਿੰਦਗੀ 'ਚ ਗੁਰਬਾਣੀ ਕਿਸੇ ਕੋਲੋਂ ਪੜ੍ਹਾਉਣੀ ਪੈਣੀ ਹੈ। ਆਪ ਪੜ੍ਹੋ, ਆਪ ਸਮਝੋ। ਅਸੀਂ ਕੋਸ਼ਿਸ਼ ਕਰਦੇ ਹਾਂ ਜਦੋਂ ਕੈਂਪ ਲਾਉਂਦੇ ਹਾਂ, ਅਸੀਂ ਉਸੇ ਪਿੰਡ ਵਿੱਚ 4 ਦਿਨ ਕੈਂਪ ਲਾ ਕੇ ਉਸੇ ਪਿੰਡ ਵਿੱਚੋਂ ਬੱਚੇ ਤਿਆਰ ਕਰੀਦੇ ਨੇ, ਅਤੇ ਉਹ ਮਾਪੇ ਕਿੰਨੇ ਖੁਸ਼ ਹੁੰਦੇ ਨੇ ਜਿਨ੍ਹਾਂ ਦੀਆਂ ਧੀਆਂ ਪੁੱਤ 4 ਦਿਨ ਪਹਿਲਾਂ ਕੁਝ ਨਹੀਂ ਸੀ ਆਉਂਦਾ, 4-5 ਦਿਨਾਂ ਬਾਅਦ ਉਸੇ ਬੱਚੇ ਨੂੰ ਗੁਰਮਤਿ ਦੀ ਵਿਚਾਰ ਆ ਜਾਣੀ। ਸਾਡੇ ਸਤਿਕਾਰਯੋਗ ਬਜ਼ੁਰਗ ਪ੍ਰਿੰਸੀਪਲ ਕਦੀ ਗੁਰਮਤਿ ਦੀਆਂ ਗੱਲਾਂ ਦੱਸਦਿਆਂ ਉਹਨਾਂ ਨੇ ਅੱਖਾਂ 'ਚ ਪਾਣੀ ਆ ਜਾਣਾ, ਕਹਿਣਾ ਜਦੋਂ ਮੈਂ ਕਿਸੇ ਦੇ ਘਰ ਜਾਣਾ ਤਾਂ ਇੱਦਾਂ ਬੱਚੇ ਨੂੰ ਆਵਾਜ਼ ਮਾਰਨੀ, ਬੇਟਾ ਇੱਧਰ ਆ, 4 ਸਾਹਿਬਜ਼ਾਦਿਆਂ ਦੇ ਨਾਮ ਸੁਣਾ, 5 ਪੈਰਾਂ ਦਾ ਨਾਮ ਸੁਣਾ। ਪਿੱਛੋਂ ਮਾਂ ਨੇ ਆਵਾਜ਼ ਦੇਣੀ, ਬਾਬਾ ਜੀ, ਭਾਈ ਸਾਹਿਬ ਜੀ, ਇਹਨੂੰ ਕੁਝ ਨਹੀਂ ਆਉਂਦਾ, ਮੈਂ ਬੜੀ ਕੋਸ਼ਿਸ਼ ਕਰਦੀ ਇਹਨੂੰ ਸਿਖਾਉਣ ਦੀ। ਉਹਨਾਂ ਕਹਿਣਾ ਭੈਣ ਜੀ ਕੋਈ ਨਹੀਂ, ਤੁਸੀਂ ਚਾਹ ਦਾ ਕੱਪ ਬਣਾਓ, ਬੱਚੇ ਨੂੰ ਕੋਲ ਬਿਠਾਉਣਾ, ਉਹਨਾਂ ਨੇ ਆਪਣੇ ਬੈਗ ਦੇ ਵਿੱਚ ਕਈ ਵਾਰੀ ਟੋਫੀਆਂ ਰੱਖਣੀਆਂ, ਕਹਿਣਾ ਬੇਟਾ 1 ਚੌਕਲੇਟ ਮਿਲੇਗੀ, ਟੋਫੀ ਮਿਲੇਗੀ, ਤੂੰ ਮੇਰੇ ਪਿੱਛੇ ਪਿੱਛੇ ਬੋਲ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। 2 ਮਿੰਟ ਇੱਦਾਂ ਕਰਨ ਨਾਲ ਬੱਚੇ ਨੇ ਪਿੱਛੇ ਪਿੱਛੇ ਬੋਲਣਾ, ਕਹਿਣਾ ਬੇਟਾ ਜਾ ਕੇ ਹੁਣ ਮੰਮੀ ਨੂੰ ਇਹ ਇੱਦਾਂ ਹੀ 4 ਸਾਹਿਬਜ਼ਾਦਿਆਂ ਦਾ ਨਾਮ ਸੁਣਾ ਕੇ ਆ। ਜਦੋਂ ਉਹਨੇ ਆਪਣੀ ਮਾਂ ਨੂੰ ਸੁਣਾਉਣਾ ਤਾਂ ਮਾਂ ਨੇ ਹੈਰਾਨ ਹੋ ਜਾਣਾ, ਅਤੇ ਉਹਨਾਂ ਨੇ ਕਹਿਣਾ ਭੈਣ ਜੀ ਤੁਸੀਂ ਝੂਠ ਬੋਲ ਰਹੇ ਹੋ, ਤੁਸੀਂ ਕਦੀ ਸਿਖਾਉਣ ਦੀ ਕੋਸ਼ਿਸ਼ ਕੀਤੀ ਨਹੀਂ, ਅਸੀਂ ਟਾਈਮ ਦਿੱਤਾ ਹੀ ਨਹੀਂ ਆਪਣੇ ਬੱਚਿਆਂ ਨੂੰ, ਕਦੀ ਬਾਣੀ ਵਾਲੇ ਬੰਨੇ, ਕੋਈ ਥੋੜ੍ਹੀ ਬਹੁਤੀ ਸਾਖੀ, ਕੋਈ ਗੁਰਮਤ ਵਾਲੇ ਬੰਨੇ। ਜੋ ਕੰਮ ਤੁਸੀਂ ਕਰਦੇ ਹੋ ਬੱਚੇ ਕਰਦੇ ਨੇ, ਘਰ 'ਚ ਬਾਪ ਨਸ਼ਾ ਪੀਂਦਾ ਅਤੇ ਪੁੱਤਰ ਹੌਲੀ ਹੌਲੀ ਨਸ਼ੇ ਵਾਲੇ ਬੰਨੇ ਪ੍ਰੇਰਿਤ ਹੋ ਜਾਂਦਾ, ਤੁਸੀਂ ਕੋਸ਼ਿਸ਼ ਤਾਂ ਕਰੋ, ਯਤਨ ਤਾਂ ਕਰੋ, ਆਪ ਬਾਣੀ ਪੜ੍ਹਨ ਦੀ ਕੋਸ਼ਿਸ਼ ਤਾਂ ਆਪਾਂ ਕਰੀਏ। ਜੇ ਘਰਾਂ 'ਚ ਟਰੈਕਟਰ ਆ ਗਏ ਅਤੇ ਕਿਸਾਨ ਦੇ ਪੁੱਤ ਨੇ ਪਿਤਾ ਵੱਲ ਵੇਖ ਕੇ ਟਰੈਕਟਰ ਚਲਾਉਣਾ ਸਿੱਖ ਲਿਆ, ਘਰਾਂ 'ਚ ਬਲਦ ਹੁੰਦੇ ਸੀ, ਬਲਦਾਂ ਦੀ ਵਾਹੀ ਕਰਦਿਆਂ ਕਰਦਿਆਂ ਵੱਡੇ ਭਰਾ ਵੱਲ ਪਿਤਾ ਵੱਲ ਵੇਖ ਵੇਖ ਕੇ ਪੁੱਤਰਾਂ ਨੇ ਭਰਾਵਾਂ ਨੇ ਬਲਦਾਂ 'ਤੇ ਵਾਹੀ ਕਰਨੀ, ਹਲ ਵਾਹੁਣੇ ਸਿੱਖ ਲਏ। ਘਰ 'ਚ ਕੰਪਿਊਟਰ ਹੋਵੇ, ਮੋਬਾਈਲ ਹੋਵੇ, ਬੱਚੇ ਵੱਡਿਆਂ ਵੱਲ ਵੇਖ ਕੇ ਚਲਾਉਣਾ ਸਿੱਖ ਜਾਂਦੇ ਨੇ। ਜੇ ਬਾਕੀ ਸਭ ਕੁਝ ਸਿੱਖਿਆ ਜਾ ਸਕਦਾ ਅਤੇ ਘਰ 'ਚ ਬਾਣੀ ਦੀਆਂ ਪੋਥੀਆਂ ਆਉਣ, ਅਤੇ ਬਾਣੀ ਪੜ੍ਹਨੀ ਨਹੀਂ ਸਿੱਖਿਆ ਗਿਆ ਕੋਈ, ਜੇ ਘਰ 'ਚ ਕੋਈ ਬਾਣੀ ਦੀ ਵਿਚਾਰ ਕੀਤੀ ਜਾਏਗੀ ਤਾਂ ਕੋਈ ਮਾੜਾ ਮੋੜਾ ਅਸਰ ਨਹੀਂ ਹੋਏਗਾ। ਅਸਲ ਵਿੱਚ ਅਸੀਂ ਜੋ ਸਿਖਾਉਣਾ ਚਾਹੁੰਦੇ ਸੀ ਉਹ ਬੱਚੇ ਸਿੱਖ ਗਏ, ਅਸੀਂ ਗਾਲਾਂ ਸਿਖਾਉਣਾ ਚਾਹੁੰਦੇ ਸੀ ਬੱਚੇ ਗਾਲਾਂ ਸਿੱਖ ਗਏ, ਅਸੀਂ ਡਾਂਸ ਸਿਖਾਉਣਾ ਚਾਹੁੰਦੇ ਸੀ ਬੱਚੇ ਡਾਂਸ ਸਿੱਖ ਗਏ। ਜੋ ਤੁਸੀਂ ਸਿਖਾਉਣਾ ਚਾਹੁੰਦੇ ਬੱਚੇ ਸਿੱਖਦੇ ਨੇ, ਵਾਸਤਵ 'ਚ ਸੀ ਤੁਸੀਂ ਜੋ ਸਿਖਾਉਣਾ ਚਾਹੁੰਦੇ। ਆਓ ਕੋਸ਼ਿਸ਼ ਕਰੋ ਅਸੀਂ ਆਪਣੇ ਬੱਚੇ ਨੂੰ ਚੰਗੀਆਂ ਗੱਲਾਂ, ਰਾਖੀ ਤਾਂ ਨਹੀਂ ਕਰ ਸਕਦੇ ਪਰ ਆਪਣੇ ਵੱਲੋਂ ਚੰਗੀ ਸਿੱਖਿਆ ਦੇਣ ਦੀ ਕੋਸ਼ਿਸ਼ ਕਰੀਏ। ਹੁਕਮੀ ਹੁਕਮ ਚਲਾਏ ਰਾਹ, ਉਸ ਹੁਕਮੀ ਦਾ ਹੁਕਮ ਸੰਸਾਰ ਦੀ ਇਹ ਕਾਰ ਚਲਾ ਰਿਹਾ ਹੈ, ਕਹਿੰਦੇ ਉਹਦੇ ਹੁਕਮ ਤੋਂ ਬਿਨਾਂ ਸੰਸਾਰ 'ਤੇ ਤੂੰ ਜ਼ਿੰਦਗੀ ਨਹੀਂ ਜੂ ਸਕਦਾ, ਮਾੜਾ ਜਿਹਾ ਕਦਮ ਪਾਸੇ ਪੁੱਟੇਗਾ ਦੁਖੀ ਹੋਏਗਾ। ਆਓ ਉਹਦੇ ਨਿਯਮਾਂ ਦੀ, ਉਹਦੇ ਹੁਕਮ ਦੀ ਪਾਲਣਾ ਕਰਕੇ ਆਪਣੀ ਜ਼ਿੰਦਗੀ ਨੂੰ ਖੂਬਸੂਰਤ ਬਣਾਉਣ ਦਾ ਯਤਨ ਕਰੀਏ। ਨਾਨਕ ਵਿਕਸੇ ਬੇਪਰਵਾਹ, ਹੇ ਨਾਨਕ ਆਖ, ਉਹ ਸਦਾ ਵਿਕਾਸ ਵਿੱਚ ਰਹਿੰਦਾ ਹੈ। ਬੇਪਰਵਾਹ, ਬੇਪਰਵਾਹ ਗੁਣ ਹੈ, ਲਾਪਰਵਾਹੀ ਔਗੁਣ ਹੈ। ਲਾਪਰਵਾਹ ਸ਼ਬਦ ਅਸੀਂ ਪਰਮਾਤਮਾ ਲਈ ਕਦੀ ਨਹੀਂ ਵਰਤ ਸਕਦੇ, ਲਾਪਰਵਾਹ ਅਸੀਂ ਇਹ ਕਹਿ ਸਕਦੇ ਗੁਰੂ ਗੋਬਿੰਦ ਸਿੰਘ ਬੇਪਰਵਾਹ ਸੀ, ਅਸੀਂ ਲਾਪਰਵਾਹ ਹਾਂ। ਉਹ ਬੇਪਰਵਾਹ ਸੀ, ਉਹਨੇ ਆਪਣੇ ਬੱਚੇ ਸਾਡੇ ਤੋਂ ਕੁਰਬਾਨ ਕਰ ਦਿੱਤੇ, ਅਸੀਂ ਐਡੇ ਲਾਪਰਵਾਹ ਹਾਂ ਕਿ ਅਸੀਂ ਉਹਨਾਂ ਦੀ ਕਦਰ ਨਹੀਂ ਪਾਈ। ਸਾਨੂੰ ਐਡਾ ਵੱਡਾ ਖਜ਼ਾਨਾ ਗੁਰਬਾਣੀ ਦਾ ਬਖਸ਼ਿਸ਼ ਕਰਕੇ ਗਏ, ਗੁਰੂ ਨਾਨਕ ਸਾਹਿਬ ਵਰਗੀ ਮਹਾਨ ਸ਼ਖਸੀਅਤ ਐਡੇ ਵੱਡੇ ਬੇਪਰਵਾਹ ਸਨ, ਉਹ ਕਿਸੇ ਦੀ ਪਰਵਾਹ ਨਹੀਂ ਸੀ ਕਰਦੇ, ਰਾਜਿਆਂ ਮਹਾਰਾਜਿਆਂ ਦੀ, ਰਾਜੇ ਸ਼ੀ ਮੁਕੱਦਮ ਕੁੱਤੇ ਵਰਗੀ ਗੱਲ ਕਹਿ ਕੇ ਸਾਨੂੰ ਸਾਡਾ ਮਨੋਬਲ ਉੱਚਾ ਚੁੱਕਦੇ ਸੀ। ਅਸੀਂ ਐਡੇ ਲਾਪਰਵਾਹ ਹੋ ਗਏ ਕਿ ਅਸੀਂ ਉਹਨਾਂ ਕਦਰਾਂ ਕੀਮਤਾਂ ਨੂੰ ਆਪ ਨਾ ਸਮਝਿਆ ਅਤੇ ਨਾ ਅੱਗੇ ਆਪਣੀ ਜ਼ਿੰਦਗੀ 'ਚ ਲਾਗੂ ਕੀਤਾ, ਨਾ ਕਿਸੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਨਾ ਅਸੀਂ ਇਹ ਗੁਣ ਧਾਰਨ ਕਰ ਸਕੇ। ਆਓ ਕੋਸ਼ਿਸ਼ ਕਰੀਏ ਪਾਤਸ਼ਾਹ ਦੀਆਂ ਇਹਨਾਂ ਪਿਆਰੀਆਂ ਸਿੱਖਿਆਵਾਂ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਣ ਦੀ, ਜਿਹੜੀ ਹੈ ਉਹ ਕੋਸ਼ਿਸ਼ ਕਰਕੇ ਆਪਣੀ ਜ਼ਿੰਦਗੀ ਨੂੰ ਸਫਲ ਬਣਾਉਣ ਦਾ ਯਤਨ ਕਰੀਏ। ਸਾਰਿਆਂ ਦਾ ਧੰਨਵਾਦ ਹੈ। ਆਪਾਂ
तीन नंबर पौड़ी दी विचार अज दे तक कर चुके हाँ। कोशिश करिए इदा हौली हौली आप भी पढ़ो, आप भी समझो, ता कि सानू गुरबाणी पढ़नी समझनी विचारनी आ जाए तो असी अपनी जिंदगी खूबसूरत बना सकी। सारयां दा धन्नवाद। इस तो बाद आपां चार नंबर पौड़ी दी विचार लैके तुहाडे सामने फिर इदां ही आवांगे। आओ लड़ीवार इदां आपां विचार करदे जाइए, मालक कृपा करे सानू गुरमत की सोझी आवे, असी गुरमत की सोझी मुताबक अपनी जिंदगी नूं जीउण दा तरीका सीख सकीए। समुची पौड़ी दा भाव इहो सी, वख वख तरीकिआं नाल संसार दे लोक उहनूं बयान करन दी कोशिश कर रहे ने। भाई तू मुकम्मल तौर पर उसे बयान नहीं कर सकता, वह बहुत वड्डा है, बेअंत है, बेअंत गुणा का मालिक है। बस तू उन्हां ज्ञान लै ला जिहड़े ज्ञान नाल तू अपनी जिंदगी सजा खूबसूरत बनाउणा है, अपनी जिंदगी वधिया बनाउणा है। आओ गुरु दीआं प्यारीआं सिक्खिआं लैके अपनी जिंदगी वधिया खूबसूरत बनाउण दा यतन करिए। सारयां दा धन्नवाद। वाहिगुरू जी का खालसा, वाहिगुरू जी की